अज फिर लाल हनेरी चढ़ आई है, लगता फिर अज जागीरदार दे पुत्रां ने किसे गरीब ते मजलूम ते जुलम कीता। यार जागीरदार साहब आप ते मर गए ने, मगर अपने पुत्र सजावल नूं इस पिंड च छड्ड गए ने। उन्हें हथ विच पिस्तौल की फड़ लिया, उन्हें पिंड दे विच हनेर पा दिता। यार उन्हें दौलत की लालच आके उन्हें दोवां भरावां नूं निशाई कर दिता है। एक नूं ते उन्हें नशे का टीका ला दिता है और दूसरे नूं यार उन्हें शराब ते ला दिता है। जागीरदार साहब इन्होंने क्यों यह जुलम किया यार, पिंड दे विच क्यों जुलम किया, क्यों जुलम किया? कोई नहीं खैर मेरे मौला करम कर दे, रहम कर दे, सख्तियां माफ कर दे, यादा माफ कर दे। जागीरदार जी तुसी अखां दी बंद कीतियां ने, तुहाडे पुत्तर सजावल ने ते अत चुक रही है अत। हो लगदा है ऐस हवेली विच किसे दी इज्जत महफूज नहीं, उस जालिम ने जुलम दी अखीर कर दित्ती अखीर। काश काश तुसी ना मरदे, तुहाडे होंदे मैं मर जांदा, मैं मर जांदा। ओए तू फैलिया। जी हजूर। तू की हर वेले साडे प्यो दे नाल गल्ला करदा रहना ओए, जे तेनू प्यो नाल गल्ला करन दा इन्ना ही चाहे जामर खान दी मेहंदी है, जा जाके ओदियां तैयारियां कर। जो हुक्म सरकार, जाना वा तैयारियां करना वा। जा चले इथो। अच्छा जी। दिखो या। अच्छा जनाब। कम दा ना काज दा, दुश्मन अनाज दा। सजावल खान, सजावल खान, लगता है कि तुसी मेरियां नसीहतां भूल गए हो। ए की कह रही है चुदरानी है, तेरियां नसीहतां ते असीं अमल कर रहे हैं। तुसी अपने सतेले भरावां दी शक्ल विच सब पाल के जवान कर ले ने, और उन्होंने दी शादियां भी कर रहे हो ताकि इस जगीर दे होर वारिस पैदा होण जेड़े मैं नहीं चाहती। मैं ते अपने आपे दी गल व्याह रिहा वे चुदरानी, नाले जेड़ी कुड़ी इस हवेली च नौ बन के आण दी है ओ कोई चुदरानी नहीं, ਇਹ ਗਰੀਬ ਕਰ ਦਿੱਤੀ ਹੈ ਜਿਹੜੀ ਇੱਥੇ ਖਿਡੌਣਾ ਬਣ ਕੇ ਰਹੇਗੀ, ਜਿਹਦੇ ਨਾਲ ਆਮਰ ਖਾਨ ਖੇਡੇਗਾ ਫਿਰ ਤੋੜ ਪਾਣ ਦੇਗਾ, ਫਿਰ ਆਮਰ ਖਾਨ ਆਪ ਵੀ ਟੁੱਟ ਪਾ ਜਾਏਗਾ। ਹਾਂ ਸਜਾਵਲ ਖਾਨ, ਮੈਂ ਵੀ ਇਹੀ ਚਾਹਨੀ ਆ, ਮੈਂ ਕਿਸੇ ਹੋਰ ਨੂੰ ਇਹ ਜ਼ਗੀਰ ਦਾ ਵਾਰਿਸ ਬਰਦਾਸ਼ਤ ਨਹੀਂ ਕਰ ਸਕਦੀ। ਮੇਰੀ ਇਹ ਖਾਹਿਸ਼ ਹੈ ਕਿ ਇਸ ਪੂਰੀ ਜ਼ਗੀਰ ਦੇ ਜ਼ਗੀਰ ਦਾ ਸਿਰਫ ਤੁਸੀਂ ਹੋਵੋ, ਹੋਰ ਕੋਈ ਵੀ ਨਹੀਂ। ਬਸ ਹਾਂ, ਮੈਂ ਇਹ ਜ਼ਗੀਰ ਦਾ ਮਾਲਿਕ ਹਾਂ, ਸਿਰਫ ਮੈਂ। लख लानत है, बीमारी पैने कोलो टोपी भी नहीं संभाली जाती। तेरे आउण ते वेख ला टोपी गायब हो गई मेरी। ते तू कादी हिफाजत करने ओ पई, मरनिया चुक के लिया किथे टोपी हो गई ओ। बदतमीज ना बेटे। ਨਾ ਕਿਆ ਹਾਂ, ਇਹ ਸਾਨੂੰ ਸੁੱਟਿਆ ਸੀ ਤੇ ਠੌਣਾ ਤੇਰੇ ਪਿਓ ਨੇ ਸੀ। ਕਦੀ ਆਪ ਵੀ ਹਿੰਮਤ ਕਰ ਲਿਆ ਕਰੋ, ਸਾਰੀਆਂ ਜ਼ਿੰਮੇਵਾਰੀਆਂ ਸਾਡੇ ਤੇ ਨਾ ਪਾਇਆ ਕਰੋ। ਇਹ ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ, ਇਸ ਘਰ 'ਚ ਜਦੋਂ ਵੀ ਆਉਣਾ ਤੂੰ ਹੀ ਮੱਥੇ ਲੱਗਦੀ ਮੇਰੇ। ਮੈਨੂੰ ਵੀ ਇਸ ਗੱਲ ਦੀ ਸਮਝ ਨਹੀਂ ਆਉਂਦੀ ਖਾਨਾ ਖਰਾਬਾ, 5-6 ਡਰਾਮੇ ਹੋ ਗਏ ਨੇ ਮੇਰੇ, ਹਮੇਸ਼ਾ ਤੂੰ ਹੀ ਮੱਥੇ ਲੱਗਣਾ ਹੈ। ਮੈਨੂੰ ਤਾਂ ਤੇਰੇ ਕੋਲੋਂ ਡਰ ਲੱਗਣ ਲੱਗ ਪਿਆ, ਕਿਤੇ ਮਰੇ ਪੱਕਾ ਹੀ ਨਾ ਹੋ ਜਾਵੇ। ਤੇ ਸ਼ੁਕਰ ਕਰ ਤੈਨੂੰ ਡਰਾਮੇ ਤੋਂ ਕੁਛ ਆਉਣ ਨਹੀਂ ਡਿਆ ਨਾ। ਆਉਣ ਕੀ ਡਿਆ ਆ ਸਦਕੇ ਦੀ ਕੁੱਤੀ, ਇਹ ਪਿਛਲੇ 2 ਦਿਨ ਤੋਂ ਨਹੀਂ ਸੁੱਤੀ। ਉਹ ਬੰਦਾ ਤੇ ਮੇਰੇ ਮੂੰਹ ਤੇ ਕਰਾ ਜਿੰਨੇ ਤੈਨੂੰ ਸੌਣ ਨਹੀਂ ਦਿੱਤਾ। ਹੈ ਤੈਨੂੰ ਆਉਂਦੀਆਂ ਨੇ ਗੱਲਾਂ, ਤੈਨੂੰ ਵੀ ਆਉਂਦੀਆਂ ਨੇ ਗੱਲਾਂ। ਮਰ ਜਾਣਾ ਆਪਣੇ ਬੂਥੀ ਨਹੀਂ ਵੇਖਦਾ, ਸੁੱਕੇ ਲੰਗੂਰ ਵਰਗੀ ਸ਼ਕਲ ਹੈ ਤੇਰੀ। ਇਹ ਲੰਗੂਰ ਨਹੀਂ, ਇਹਨੂੰ ਚੱਖ ਵਿੱਚੋਂ ਅੰਗੂਰ ਏ। ਇਹ ਅੰਗੂਰ ਹੀ ਹੈ ਪਰ ਬਗੈਰ ਰਸ ਤੋਂ।
ਤੇ ਤੁਹਾਨੂੰ ਰਸ ਵਾਲਾ ਚਾਹੀਦਾ ਹਾਂ ਤੇ ਫਿਰ ਅੰਬ ਨੂੰ ਹੱਥ ਪਾ ਤੇਰਾ ਅੰਗੂਰ ਨਾਲ ਕੀ ਬਣਨਾ लंगूर इधर पतो की इधर कसूर इधर इंसान इधर सूर इधर सैमा इधर सैयद नूर हसीनो जमील जमील भी आउंदा सी चाचे दा भी दिल चढ़ाउण डिया है अगला चाचा वेख इतनी गर्मी च भी कठा होके बैठा है ते चंगा करदा मरने अपनी चीजा की हिफाजत करन डिया है अगला काम नहीं चंगे भले भाइयां वाला काम है की हो गई की ब्याह अपनी सेहत तो वड्डे काम नूं हाथ ना पा ਮੈਨੂੰ ਸਾਰਾ ਪਤਾ ਹੀ ਵਿਆਹ ਚ ਕੀ ਹੁੰਦਾ ਜੀ ਕੀ ਹੁੰਦਾ ਆ ਮੈਨੂੰ ਪਤਾ ਵਿਆਹ ਨਾ ਪਹਿਲੇ ਦਿਨ ਲਾੜਾ ਬੋਟੀ ਨੂੰ ਵਿਆਹ ਕੇ ਲਿਆਉਂਦਾ ਲਿਆਉਂਦਾ ਫਿਰ ਬੂਹੇ ਕੇ ਤੇਲ ਝੋਨੇ ਦੇ ਹਾਂ ਫਿਰ ਲਾੜਾ ਬੋਟੀ ਨੂੰ ਕਮਰੇ ਚ ਲੈ ਜਾਂਦਾ ਹਾਂ ਫਿਰ ਨਾ ਜਦੋਂ ਸਾਰੇ ਬਰਾਤੀ ਚਲੇ ਜਾਂਦੇ ਨੇ ਹਾਂ ਫਿਰ ਲਾੜਾ ਨਾ ਆਪਣਾ ਸਿਹਰਾ ਬੰਨ ਕੇ ਕਮਰੇ ਚ ਜਾਂਦਾ ਜੀ ਫਿਰ ਬੋਟੀ ਨੇ ਕੁੰਡ ਕੱਢਿਆ ਹੁੰਦਾ ਫਿਰ ਅੰਦਰੋਂ ਨਾ ਕੁੰਡੀ ਲਾਉਂਦੇ ਨਹੀਂ ਫਿਰ ਮੈਨੂੰ ਅੰਦਰ ਵੜਨ ਹੀ ਨਹੀਂ ਦਿੰਦੇ सीधी तरह बाने ते लगदा पछतो फिल्मां दा बोर्ड डिगा बोटी आउण लगे लख लानत अपने घर च भी खंग के आने जने कभी किसी ने खंगूरा नहीं मारिया जा जिस तरह सारे चुप करके आई लख लानत के लाड़ा है जरा एदा ढिला है ये फैसलाबाद का लाड़ा मैं क्या इजाजत होवे ते कंध चक लईए जे कहते हो तो चक लेंगे नहीं तो चाचे होरी आप ही चक लेंगे लानत तेरे ते मर जाना तेरी अलाशेरी ने चाचा मरवा देना है अगले नु सारी रात नींद नहीं आनी मैं कसम लगा तेरे नाल व्याह करन ते पहले दिन मैं तेरे नाल एक वादा करना की मैं तेनु ना सारी जिंदगी कोई तकलीफ नहीं दिया ते फिर फायदा व्याह दा मर जाना की मैं मुड़के मैं महल्लेदारां दीआं मिंदां करदी फिरांगी ਦੁੱਖ ਤਕਲੀਫਾਂ ਬੰਦੇ ਦੇ ਨਾਲ ਨੇ ਜ਼ਿੰਦਗੀ ਚ ਯੋ ਹੋਣੀਆਂ ਮੈਂ ਇੰਨੀਆਂ ਕਿ ਦੁੱਖ ਤਕਲੀਫਾਂ ਤੇ ਹੁੰਦੀਆਂ ਮੈਂ ਨਹੀਂ ਤੈਨੂੰ ਵਿਆਹ ਦੀ ਜਾਣ ਕਿਉਂ ਵਿਆਹ ਕਰ ਮੇਰੇ ਨਾਲ ਓਏ ਨਹੀਂ ਤੈਨੂੰ ਨੂੰ ਆਦਾ ਵਿਆਹ ਕਰਨਾ ਮੈਂ ਵਿਆਹ ਕਰਾਣਾ ਸਾਊਦੀ ਅਰਬ ਜਿਹੜੇ ਸਮਝਦਾਰ ਲੋਕ ਅਰਬੀਆਂ ਨਾਲ ਡੁੱਬ ਕੇ ਮਰਬਾ ਅਰਬੀਆਂ ਦੇ ਵਸ ਪੈਣ ਡਈ ਕਿਉਂ ਓਏ ਉਹ ਅਰਬੀ ਤੂੰ ਪੰਜਾਬੀ ਹੈ ਉਹਨੇ ਪਹਿਲੀ ਰਾਤ ਆ ਕੇ ਕੁੰਡ ਚੁੱਕਣਾ ਅਹਿਲਨ ਬਸਹਿਲਨ ਮਰਹਬਾ ਤੂੰ ਉਹਨੂੰ ਵੇਖ ਕੇ ਕਹਿਣਾ ਮੈਨੂੰ ਮਾਫ਼ ਕਰ ਦੇ ਭਰਾ ਤੈਨੂੰ ਪਤਾ ਨਹੀਂ ਅਗਲਿਆਂ ਮੇਰੇ ਕੋਲੋਂ ਮਾਫੀ ਮੰਗਣੀ ਹੈ ਮੈਂ ਨਹੀਂ ਮੰਗਣੀ ਐਡੀ ਕੋਈ ਗੱਲ ਤੂੰ ਵਿਆਹ ਕਰ ਅਫਰੀਕਾ ਵਿਆਹ ਕਰਾ ਲਾਂ ਕਿੱਥੇ ਅਫਰੀਕਾ ਚ ਤੇਰਾ ਸਲਾਹ ਹੀ ਨਹੀਂ ਵਿਆਹ ਕਰਾਉਣ ਦੀ ਕਿਉਂ ਹਬਸ਼ੀਆਂ ਦਾ ਵਸ ਪੈਣ ਦੇ ਜਾਈਦਾ ਦੂਸ 6-6 ਫੁੱਟ ਕੱਦ ਐਡੇ ਹੱਥ ਉਹਨਾਂ ਦੇ ਇੱਥੇ ਤਾਂ ਅਸੀਂ ਕਹਿੰਦੇ ਨਾ ਬੁੱਢੀ ਚੁੱਲ੍ਹਾ ਫਟਣ ਨਾ ਮਰੀ ਉੱਥੇ ਦੱਸ ਵੀ ਨਹੀਂ ਸਕਦਾ ਕੀ ਵੇਖ ਕੇ ਮਰੀ ਐਡੇ ਬਦਸੂਰਤ ਕਾਲੇ ਹੁੰਦੇ ਹੀ ਮੈਂ ਚੱਲ ਵੇ ਕਾਲਾ ਰੰਗ ਬੜਾ ਚੰਗਾ ਹੁੰਦਾ ਉਹ ਮਾਰਦਾ ਬੜੀ ਜਨਾਨੀ ਨੂੰ ਮਾਰਦੇ ਬੜਾ ਨਾ ਕੀ ਤੇਰੀ ਬਾਜੀ ਨੇ ਆ ਕੇ ਤਲਾ ਦਿੱਤੀ ਇਹ ਗੱਲ ਨਹੀਂ ਕਿ ਤੂੰ ਵਿਆਹ ਕਰ ਵਿੱਚ ਨਹੀਂ ਮੈਂ ਵਿਆਹ ਕਰਦੀ ਨਹੀਂ ਕਰਨਾ ਨਹੀਂ ਮੈਂ ਨਹੀਂ ਕਰਨਾ ਆ ਫਿਰ ਮੁੰਸ਼ੀ ਨੂੰ ਬੁਲਾ ਮੁੰਸ਼ੀ ਜੀ
ਮੁੰਸ਼ੀ ਜੀ ਉਹਨੂੰ ਜੀ ਕਹਿਣ ਦੇ ਉਹ ਨੌਕਰ ਪੇਸ਼ਾ ਬੰਦਾ ਨਾ ਇੱਜ਼ਤ ਰਾਸਨੀਆਂ ਦੀ ਵੇ ਮੁੰਸ਼ੀ ਆਉਂਦੇ ਆ ਬਾਹਰ ਆ ਉਹ ਕੀ ਬਗਵਾਸ ਹੈ ਨਾਂਦੀ ਦੇ ਬੱਚੇ ਨਾ ਹੁੰਦੇ ਖਬਰਦਾਰ ਮਨ ਮੁੰਸ਼ੀ ਨਾ ਕਹਿਣਾ ਕਿਉਂ ਮੈਂ ਨਾ ਅਕਾਊਂਟੈਂਟ ਅਕਾਊਂਟ ਤੇ ਹੋਇਆ ਤੇ ਟੈਂਟ ਕਿੱਥੇ ਹੀ ਇਹ ਬਾਅਦ ਚ ਹੁੰਦਾ ਅੱਛਾ ਆਈ ਤੇ ਖੁਦਾ ਦੀ ਕਸਮ ਚੌਂਸਾ ਹੀ ਲੱਗਣ ਡਈ ਹੈ ਦਿਲ ਕਰਦਾ ਪੋਤਾ ਕਰਕੇ ਤੇਰਾ ਗੋਰਾ ਗੋਰਾ ਰੰਗ ਸੁਨਹਿਰੇ ਵਾਲ ਅੰਗਰੇਜ਼ ਦੀ ਧੀ ਲੱਗਣੀ ਹੈ ਸੱਚੀ ਅੰਗਰੇਜ਼ ਦਾ ਪਤਾ ਲੱਗਾ ਕਿੰਨੀਆਂ ਅੱਖਾਂ ਕਿੰਨੀਆਂ ਸੋਹਣੀਆਂ ਨੇ ਕਿੱਥੇ ਨੇ ਇਹ ਜਿੱਥੇ ਵੀ ਨਾ ਮੈਨੂੰ ਕੰਮ ਪੂਰਾ ਦਿੰਦੀਆਂ ਨੇ ਤੈਨੂੰ ਇਹਨਾਂ ਅੱਖਾਂ ਦੀ ਕੁਆਲਿਟੀ ਦਾ ਨਹੀਂ ਪਤਾ ਮੈਂ ਤੇ ਅੱਖਾਂ ਦੇ ਨਾਲ ਅਲਟਰਾਸਾਊਂਡ ਕਰ ਲੈਂਦੀ ਹਾਂ ਅਲਟਰਾਸਾਊਂਡ ਦਾ ਨਾਂ ਲਿਆ ਹੀ ਚਾਚਾ ਇਕੱਠਾ ਹੋ ਕੇ ਬਹਿ ਗਏ ਚਾਚਾ ਇੱਕ ਗੱਡੀ ਲੈ ਕੇ ਉਹ ਭੇਜ ਫਟਾਫਟ ਉਹ ਕਹਿੰਦੀ ਨੇ ਕਾਰ ਖੜੀਆਂ ਬਹੁਤੀਆਂ ਗੱਡੀਆਂ ਭਾਜੀ ਇੱਕੋ ਗੱਡੀ ਦਾ ਆਇਆ ਚਲੋ ਮੈਂ ਇੱਕੋ ਜਗ੍ਹਾ ਟਾਲੀ ਪਵਾ ਜਾ ਉਹ ਭੋਲੀ ਵਾਲੀ ਲੈ ਜਾਈ ਹਾਂਜੀ ਅੱਜ ਮਹਿੰਦੀ ਹੈ ਮਹਿੰਦੀ ਮੇਰੀ ਤੇਰੀ ਮਹਿੰਦੀ ਹਾਂ ਤੈਨੂੰ ਮਹਿੰਦੀ ਨਹੀਂ ਲੱਗੇਗੀ ਹਾਂ ਤੈਨੂੰ ਗੋਇਆ ਲੱਗੇਗਾ ਚਾਰ ਛੇ ਦਾਬੜੇ ਲੱਗਣ ਤੈਨੂੰ ਮਾਰ ਨੈਸ਼ ਜਿਆ ਅੱਜ ਮਹਿੰਦੀ ਉਸ ਬਾਗਲ ਦੀ ਆਮਰ ਬਾਉ ਦੀ ਮਹਿੰਦੀ ਹੈ ਨਾ ਵੈਸੇ ਮਾਨਾ ਸਾਡਾ ਚੌਧਰੀ ਸਜ਼ਾਵਲ ਕਿਦਾਂ ਜ਼ਾਲਮ ਬੰਦਾ ਹੈ ਹੈ ਵੇਖ ਆਪਣੇ ਦੋਵਾਂ ਮੁਤਰਿਆਂ ਭਰਾਵਾਂ ਨੂੰ ਨਾ ਕਿਸਾ ਜ਼ੁਲਮ ਕਰਦਾ ਹੈ ਇੱਕ ਨੂੰ ਸ਼ਰਾਬ ਦੇ ਨਸ਼ੇ ਦੇ ਲਾ ਦਿੰਦਾ ਹੈ ਦੂਜੇ ਨੂੰ ਨਸ਼ੇ ਦੇ ਟੀਕੇ ਲਾ ਕੇ ਹਰ ਵੇਲੇ ਬੇਹੋਸ਼ ਰੱਖਦਾ ਕਿ ਤਾਂ ਕਿ ਉਹ ਜਾਇਦਾਦ ਚੋਂ ਹਿੱਸਾ ਨਾ ਮੰਗ ਲੈਣ ਮੈਂ ਤਾਂ ਕਹਿੰਦੀ ਹਾਂ ਅੱਲਾ ਕਰੇ ਜਿਹੜੀ ਅੱਜ ਵੋਟੀ ਵਿਆਹੀ ਆਣੀ ਹੈ ਅੱਲਾ ਕਰੇ ਉਹ ਨਸੀਬਾਂ ਵਾਲੀ ਹੋਵੇ ਕਿ ਆ ਹਵੇਲੀ ਦਾ ਸਾਰਾ ਮਾਹੌਲ ਚੇਂਜ ਹੋ ਜਾਏ ਤੇ ਮੈਂ ਤਾਂ ਕਹਿੰਦੀ ਹਾਂ ਕਿ ਮੈਂ ਆਖਰ ਵਿਆਹ ਸ਼ਾਦੀ ਜਿਹੜੀ ਹੈ ਨਾ ਇਹਦਾ ਅਮੀਰਾਂ ਲੋਕਾਂ ਦਾ ਤੇ ਐਵੇਂ ਖੇਡ ਆਖਰ ਗਰੀਬ ਲੋਕ ਹੀ ਰੌਣਕ ਮੇਲਾ ਲਾਉਂਦੇ ਨੇ ਨਾ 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 ਗਰੀਬ ਗਰੂ ਨੇ ਮਰਾਸੀ ਲਾਣਗੇ ਲਾ ਬੱਲੇ ਵੇ ਤੇਰੀ ਮਾਂ ਦਾ ਤਵੀਜ਼ ਤਾਂ ਕਾ ਚੱਲਦਾ ਅਸੀਂ ਮਾਂ ਦੀ ਕਿਹੜੀ ਗੱਲ ਹੈ ਮਾਂ ਦੀ ਕਿਹੜੀ ਗੱਲ ਹੈ ਮਰਾਸੀ ਨਹੀਂ ਮੈਂ ਜਾ ਰਹੀ ਹਾਂ ਮੈਂ ਜਾ ਕੇ ਮਹਿੰਦੀ ਦੀ ਤਿਆਰੀ ਕਰਨੀ ਆਪਾਂ ਜੀ ਤੈਨੂੰ ਤੇ ਉਹ ਵਿਆਹ ਨਹੀਂ ਸੁਣੋ ਤੇ ਮੈਂ ਛੋਟੇ ਛੋਟੇ ਹਕੀਕੇ ਕੀਤੇ ਸਨ ਅੱਛਾ ਛੋਟੇ ਹਕੀਕੇ ਸਨ ਯਾਨੀ ਸਰਹਦੀ ਝੜਪਾਂ ਕੀਤੀਆਂ ਨੇ ਓਏ ਤੇ ਮਾਸ਼ੱਲਾ ਮਾਸ਼ੱਲਾ ਜਦੋਂ ਵਿਆਹ ਹੁੰਦਾ ਨਾ ਬੋਟੀ ਦੇ ਨਾਲ ਡੋਲੀ 'ਚ ਬਹਿ ਕੇ ਜਾਂਦੀ ਹੋ ਡੋਲੀ 'ਚ ਜਾਂਦੀ ਹੈ ਕਿਉਂ ਬੜੀ ਟੈਕਨੀਕਲ ਹੈਗੇ ਨੇ ਮਾਸ਼ੱਲਾ ਇੰਜੀਨੀਅਰ ਨੇ ਇੰਜੀਨੀਅਰ ਆਪਾਂ ਤੂੰ ਇੰਜੀਨੀਅਰ ਹੈ ਨਹੀਂ ਤੂੰ ਕੀ ਡੋਲੀ 'ਚ ਨਾਲ ਜਾ ਕੇ ਦੱਸਣੀ ਇੰਜਨ ਕਿਵੇਂ ਖੁੱਲਦਾ ਏ ਬੋਤੀ ਬਕਵਾਸ ਨਾ ਕਰ ਹਾਂ ਬਾਹਰ ਕਿਉਂ ਨੀ ਆਉਣਾ ਚਾਹੀਦਾ ਸੀ ਤੂੰ ਨੀ ਆਇਆ ਮੈਨੂੰ ਮੈਨੂੰ ਸੇਰੇ ਬੰਨਣਗੇ ਨਹੀਂ ਨਹੀਂ ਸੇਰੇ ਅੱਜ ਨਹੀਂ ਬੰਨਣਗੇ ਸੇਰੇ ਤੈਨੂੰ ਕੱਲ ਲੱਗਣਗੇ ਕੱਲ ਤੈਨੂੰ ਸੇਰੇ ਲਾਵਾਂਗੇ ਤੇਰੇ ਢਿੱਡ ਤੇ ਈਦ ਮੁਬਾਰਕ ਲਿਖਾਂਗੇ ਤੇਰੇ ਦੇ ਗੋਡਿਆਂ ਦੀ ਚੁੰਨੀ ਪਾਵਾਂਗੇ ਫਿਰ ਸਲਾਮ ਕਰਾਵਾਂਗੇ ਫਿਰ ਛੁਰੀ ਫੇਰਾਂਗੇ ਛੁਰੀ ਫੇਰਾਂਗੇ ਮੈਂ ਕੀ ਕੁਰਬਾਨ ਹੋਣਾ ਜਾਨ ਕਿਉਂ ਦੇਗਾ ਸਹੀ ਦੱਸੀ ਅੱਲਾ ਨੂੰ ਖਾਲ ਮੈਨੂੰ ਦੇਈ ਇਹਨੂੰ ਦੇ ਵੀ ਖਾਲੇ ਨੇ ਆਪਣੀ ਢੋਲਕੀ ਬਣਾਉਣੀ ਆਪਾਂ ਤੈਨੂੰ ਤੇ ਢੋਲਕੀ ਦਾ ਵੀ ਪਤਾ ਪਰ ਇਹ ਦਵਾ ਹੋਵੇ ਸਾਰਾ ਕੁਝ ਮੈਨੂੰ ਪਤਾ ਤੁਸੀਂ ਬੱਚੇ ਹੋ ਛੋਟੇ ਛੋਟੇ ਦੱਸਦੀ ਕਿਉਂ ਨਹੀਂ ਮੈਂ ਦੱਸਦੀ ਮੈਨੂੰ ਨਹੀਂ ਪਤਾ ਕੋਈ ਮੈਂ ਕਿਸੇ ਸਿਆਣੇ ਕੋਲੋਂ ਪੁੱਛਣਾ ਆ ਤੇਰੇ ਭਰਾ ਕੋਲੋਂ ਪੁੱਛਣਾ ਐਵੇਂ ਮੈਂ ਭਰਾ ਕੋਲੋਂ ਨਹੀਂ ਪੁੱਛਣਾ ਉੱਚੀ ਹਾਂ ਉਹ ਮੈਨੂੰ
टीके लाता है मैनू फिर ना मेरा दिमाग पता नहीं की हो जाता है। टीके किथे लाता है? बड़ी दर्द होंगी इतने टीके लाता है। ना लुआई ना शिमला पहाड़ी लुआ दी। ए मुंशी दी गल ते ना यकीन करी। ए मुंशी जी ने भी एक बारी अपनी शिमला पहाड़ी ते टीका लवाया सी, एदा मुंह अहीं हो गया सी। पापा तैनू ते टीके दा भी पता है? अरे दवा होवे, मैनू ही सारा पता है। जा रब पुछ मेरे ते सा मेरे नाल चल। मैं नहीं जाना, तू जाके ना अंदर टीका ला देगा। डोली दा साइज ना जिदे तू बैठ के जाना। आ डोली च मैं बैठा है? हां फिर लोकी गाना गाणगे की डोली चढ़दे आ मारिया हीर चीका। मुंशी हाँ चीका क्यों मारिया सर? वो डोली के बूहे से हाथ आ गया सी। ते नावे थले फटा टुटा सी ना, वो हिली सी ते आओ। नहीं नहीं मैं तो सुनिया कि वो प्रैक्टिस कर रही सी। नहीं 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 वेखना दा व्याह हुंदा की मैंने थे ਕਿਸੇ ਦੇ ਪਿਓ ਦਾ ਰਾਜ ਹੈ, ਵੱਡਾ ਭਰਾ ਵੇਲਾ ਫਰਿੰਡਿਆ ਤੇ ਛੋਟੇ ਦਾ ਵਿਆਹ ਰੱਖਦੇ ਨੇ, ਲੁੱਟ ਪਾ ਲਿਆ ਮੈਂ। ਲਓ ਜੀ ਓਏ ਸਾਹਿਬ ਜੀ, ਅੱਜ ਫੇਰ ਨਸ਼ਾ ਕਰ ਲਿਆ ਜੇ। ਕੀ ਬਕਵਾਸ ਕਰ ਰਹੇ ਹੋਏ? ਬਕਵਾਸ ਕੀ, ਚੰਗੀ ਭਲੀ ਲੱਗਦਾ ਤੁਸੀਂ ਪੀਤੀ ਹੈ। ਖਬਰਦਾਰ ਓਏ, ਅਸੀਂ ਕਦੀ ਸ਼ਰਾਬ ਦੀ ਸ਼ਕਲ ਨਹੀਂ ਵੇਖੀ, ਜਦੋਂ ਪੀਤੀ ਹਨੇਰਾ ਕਰਕੇ ਪੀਤੀ। ਸਾਹਿਬ ਜੀ ਅੱਜ ਤੁਸੀਂ ਹੋਸ਼ ਚ ਨਹੀਂ ਲੱਗਣ ਦੇ ਯਾਰ, ਮੇਰੇ ਦਿਲ ਬੜੀ ਜ਼ਿਆਦੀ ਹੋ ਰਹੀ ਹੈ। ਕੀ ਜ਼ਿਆਦੀ ਹੋ ਰਹੀ ਹੈ? ਮੈਂ ਵੱਡਾ ਭਰਾ ਵਾ, ਮੇਰੀ ਵਾਰੀ ਹੈ, ਵਿਆਹ ਮੇਰਾ ਨਹੀਂ ਕਰਦਾ, ਮੈਂ ਉਹਦੇ ਛੋਟੇ ਦਾ ਕਰ ਰਿਹਾ ਯਾਰ। ਤਾਂ ਤੁਸੀਂ ਕਿਸੇ ਸਿਆਣੇ ਨੂੰ ਕਹੋ ਯਾਰ, ਕੋਈ ਮਸ਼ਵਰਾ ਤਾਂ ਦੇਵੇ ਤੁਹਾਨੂੰ। ਤੂੰ ਮੈਨੂੰ ਇਹ ਦੱਸ ਕੇ ਤੇਰਾ ਵਿਆਹ ਹੋ ਗਿਆ? ਮੇਰਾ ਵਿਆਹ ਹੋਇਆ ਸੀ ਜੀ, ਪਰ ਮੇਰੇ ਨਾਲ ਬੜੀ ਜ਼ਿਆਦੀ ਹੋਈ। ਕੀ ਜ਼ਿਆਦੀ ਹੋਈ ਤੇਰੇ ਨਾਲ? ਮੈਂ ਪਹਿਲੀ ਰਾਤ ਵਹੁਟੀ ਨੂੰ ਵਿਆਹ ਕੇ ਲਿਆਇਆ, ਉਹਦਾ ਘੁੰਡ ਚੁੱਕਿਆ, ਵਿੱਚੋਂ ਸ਼ਫਕਤ ਚੀਮਾ ਨਿਕਲ ਆਇਆ। ਤੂੰ ਘੁੰਡ ਚੁੱਕਿਆ ਤੇ ਵਿੱਚੋਂ ਸ਼ਫਕਤ ਚੀਮਾ ਨਿਕਲ ਆਇਆ? ਹਾਂਜੀ। ਫੇਰ ਤੇ ਯਕੀਨਨ ਤੇਰੇ ਨਾਲ ਜ਼ਿਆਦਤੀ ਹੋਈ ਹੋਣੀ ਹੈ। ਬਦਮਾਸ਼ ਲੋਕ ਝਗੜਾ ਕਰ ਲੈਣੇ ਆ ਜਦੋਂ ਕੋਈ ਅਸੀਂ ਗੱਲ ਹੋਵੇ। ਹੁਣੇ ਬਾਹਰ ਛੀਕੇ ਬਦਮਾਸ਼ ਨਾਲ ਲੜ ਕੇ ਆਇਆ ਮੈਂ। ਹੁਣ ਆਇਆ, ਮੇਰੇ ਹੱਥੀ ਪੈਸੇ ਲਿਆ ਸੀ, ਮੈਂ ਕਿਹਾ ਚੱਲ ਇੱਕ ਤੈਨੂੰ ਪੈਣੀ ਨੀ ਤੇ ਸਾਨੂੰ ਕਿੰਨੀਆਂ ਹੀ ਪੈ ਜਾਣੀਆਂ ਨੇ। ਬੇਵਕੂਫਾ, ਅਸੀਂ ਖਾਲਬ ਸਾਹਿਬ ਦੇ ਮੰਨਣ ਵਾਲੇ ਆ। ਹਾਂਜੀ, ਸਾਰੇ ਮੰਨਣ ਵਾਲੇ। ਮਿਰਜ਼ਾ ਖਾਲਬ ਸਾਹਿਬ ਦਾ ਕਦੀ ਕੋਈ ਸ਼ੇਰ ਸੁਣੀ? ਜਾਹਿਲਾਂ ਨੂੰ ਕੀ ਪਤਾ ਹੋਵੇ ਗਾਲਬ ਸਾਹਿਬ ਨੇ ਫਰਮਾਇਆ ਆਪਣੀ ਕਿਤਾਬ ਬਾਂਗੇ ਦਰਾ ਦੇ ਵਿੱਚ। ਜਨਾਬ ਉਹ ਲਾਮਾ ਇਕਬਾਲ ਸਾਹਿਬ ਨੇ ਲਿਖੀ ਹੈ। ਜਿਹਨੇ ਵੀ ਲਿਖੀ ਸਾਨੂੰ ਗਾਲਬ ਪਸੰਦ ਹੈ, ਅਸੀਂ ਉਹਦੇ ਖਾਤੇ ਪਾਈ ਹੈ। ਕੀ ਫਰਮਾਇਆ? ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਕਦੀਰ ਸੇ ਪਹਿਲੇ। ਵਾਹ, ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਕਦੀਰ ਸੇ ਪਹਿਲੇ। ਜੇ ਤੇਰੀ ਕੋਈ ਸਾਲੀ ਹੈ ਤਾਂ ਮੇਰੇ ਨਾਲ ਵਿਆਹ ਲੈ। ਮੈਨੂੰ ਲੱਗਦਾ ਤੁਸੀਂ ਵਾਕਈ ਅੱਜ ਹੋਸ਼ ਚ ਨਹੀਂ ਹੈ। ਮੈਂ ਅੱਜ ਦੇ ਸਾਰਿਆਂ ਨੂੰ ਬੇਹੋਸ਼ ਕਰ ਦੇਣਾ। ਔਰ ਪਰ ਗੱਲ ਹੋਈ ਕੀ ਹੈ? ਗੱਲ ਕੀ ਹੋਈ ਹੈ? ਇਹ ਜਿਹੜੀ ਜੰਜ ਹੈ ਨਾ, ਹਾਂਜੀ, ਇਹਨੇ ਕਬਰਸਤਾਨ ਜਾਣਾ ਹੈ, ਇਹਨਾਂ ਨੂੰ ਕਬਰਸਤਾਨ ਲਿਜਾਣ ਦੀ ਤਿਆਰੀ ਕਰ। ਦੱਸੋ, ਖੁਸ਼ੀ ਦਾ ਮੌਕਾ ਤੁਸੀਂ ਲਾਸ਼ਾਂ ਬਰਬਾਦ ਕਰ ਦੇਣੀਆਂ ਇਹਦੀਆਂ ਖੁਸ਼ੀਆਂ। ਬੇਵਕੂਫਾ, ਜਗੀਰਦਾਰ ਸਾਹਿਬ ਦੀ ਔਲਾਦ ਨੂੰ ਕੀ ਹੋਇਆ? ਪਿਓ ਨੇ ਅੱਖ ਨਹੀਂ ਮੀਟੀ ਤੇ ਅੱਖ ਚੁੱਕ ਥੱਲੇ ਕਰ। ਸ਼ਰਮਾਣਾ ਨਹੀਂ ਕੀ ਹੋ ਗਿਆ? ਨਹੀਂ ਸ਼ਰਮਾਣਾ, ਛੱਡ ਥੱਲੇ, ਕਮੀਜ਼ ਥੱਲੇ ਕਰ। ਵੇ ਨੈਸ਼ਾ ਕਿੱਥੇ ਅੜਾ ਲਈ ਹੂੰ? ਓਹੋ, ਇੰਜ ਹਾਂ ਵੇ ਬਤਮੀਜ਼ਾ। ਓਏ ਆਪਾ ਸ਼ਰਮਾਣਾ ਨਹੀਂ, ਇੱਥੋਂ ਅੱਗੋਂ ਸ਼ਰਮਾਉਣਾ ਹੀ। ਐਲ ਓ ਲਾਂਤੀਆ, ਸਾਰਾ ਵਿਆਹ ਨੰਗਾ ਕਰ ਦਿੱਤਾ ਹੀ ਫੜ ਕੇ। ਮੈਂ ਤੇ ਭੁੱਲੀ ਗਿਆ, ਤੈਨੂੰ ਤੇ ਸਾਰਾ ਪਤਾ। ਅਰੇ ਦਵਾਓ, ਸਾਰਾ ਪਤਾ ਹੈ। ਆਪਾ, ਮੈਂ ਆਪਣੀ ਬੀਵੀ ਨੂੰ ਬਾਹਰ ਖਲਾਰ ਕੇ ਆਇਆ। ਅੱਛਾ, ਛੇਤੀ ਛੇਤੀ ਮੈਨੂੰ ਦੱਸ ਕੇ ਉਹ ਘੁੰਡ ਕਿਵੇਂ ਚੁੱਕੀ ਦੇ। ਘੁੰਡ ਚੁੱਕਣ ਦੀ ਲੋੜ ਹੀ ਕੋਈ ਨਹੀਂ। ਹੈ ਡਿਜ਼ਨ ਬਿਜ਼ਨ ਠਾ। ਆਪਾ, ਮੇਰਾ ਨਾ
पहला पहला व्याह है, मैनू बड़ा डर लग रहा है। क्यों? तू ना साडे नाल ही सोना है। हां अरे दवा हो साडे नाल सोना, सारा व्याह मेरे वल्ले पलट जावे। हैं एडा तुसी आना लिया मोटी नु मारो। मु ले के मैं आपे ही बदतमीज, बाहर दे मल्ले वाले भी नहीं चंगे किते उनू खिलाया मोटी नु। मैं झूठ ना ना बोली जा। जानू जी, जानू जी, तुहाडियां गल्लां तो मैनूं लगदा है मीटर पिछे तो नहीं करा के आए। सलाम करो, सलाम। चलो याद रखना, साल च एक महीना जेठ का भी होंगे जे। फिर नशा लाने वालियां गल्लां होईयां। आपा व्याह मुक गया, व्याह जा शुरू होना है। ओहो जेठ जी, तुसी ते वड्डे हो, समझदार लग रहे हो। मेरे बंदे नु समझाओ व्याह की हुंदा है। हां मेरा छोटा भरा है, ओनु मैं नहीं समझा सकदा, मैनु झक्का आएगा। अच्छा मैं तेनू समझा देना, तू अगो नु समझा दे। मशवरा सही है ना? सही है, सही। फिर व्याह मुक जाएगा? मैं नहीं मुकना, व्याह जा व्याह शुरू। मैं बड़ी मासूम हां, मेरी उम्र की हुई है 16 साल दी ते मैं की हां। अल्लाह जानदा 16 साल तो मेरे नाल काम करन दई। हां ते जदों मैं काम करदी सां, शुरू कीता सी उदों मैं 1 साल दी सां। चलो चलिए, 2 घंटे रह गए ने अज़ान च। चलो आपा, हां एनु ते आखर आई है। ओ की हुंदी है ओ जेड़ी बिल्कुल आखर ते नहीं आंदी? बेवकूफा रेशन लैके अंदर चल। मैं अच्छा जी, फिर पता नहीं मेरे दिमाग नु की हो जांदा। आपा तू जाके सारी गल्लां समझा। समझा
जिड्डी तेज है अगली ने मैनू समझा देना है। आ मुंशी आप कितने मार गया मुंशी जी जनाब शिकारी कुत्ती मरी है। और मैं क्या किया है मर गए कदों की बने हिसाब हो रहा है होया की है खाली कंप्यूटर जी फाइल गई ने अब बने की है अच्छा शिकारे फरिश्ता अच्छा अच्छा लै भी हो गया की बने फरिश्तिया वाले मेरे 5000 निकल रहे ने आओ उठो जिंदा तू उठ शिदा दे मरिया नहीं आ शिदा दे उठ खा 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 दिख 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 क्या पट्टी का आ गया बट ना रे मुर्शो बार ना काल खा ना काल शिदा दे खा खा शिदा दे खा शिदा खा खा आ खा आ खा खा आ स्वाद आ गया बादशाह नौकरानी वोटी नौकरानी नौकरानी मतलब मेरे क्वार्टर च रहेगी फैर नखा नहीं था इज्जत पास और नौकरानी बन के रहेगी इस घर च दूध ले ला अज मैनू बड़ी काली है काली तू चिट्टी भली है वे पागला अज मेरी मामे दी धी दा विआह है ओ लानत पे अज मामे दी धी नाल विआह की मतलब अपने विआह दी गल कर मैं नहीं हले विआह करना क्यों किसी ने डराया वे नहीं कोई आर्मी च सड़ गया कोई वे पागला गल है वे कि मैं विआह करना है किसी अमीर जे बंदे नाल ले साडे तो अमीर कौन है अच्छा गल सुन ਅਜੀ ਸਾਡਾ ਵਿਆਹ ਹੋ ਗਿਆ ਤੇ ਅਸੀਂ ਹਨੀਮੂਨ ਕਿੱਥੇ ਮਨਾਵਾਂਗੇ ਜੇ ਤਾਂ ਦਾੜੀ ਮਨਾਈ ਦੀ ਹੈ ਵੇ ਨਹੀਂ ਕੋ ਚੰਗੀ ਜੀ ਥਾਂ ਦੱਸ ਨਾ ਕਾਬਲ ਮਨਾਵਾਂਗੇ ਕਾਬਲ ਨਾ ਅਸੀਂ ਨਹੀਂ ਜਾਂਦੇ ਉੱਥੇ ਤਾਲਬਾਨ ਦੇ ਵਿੱਚ ਬਹਿ ਕੇ ਤੂੰ ਕੱਲਾ ਹੀ ਜਾਈਂ ਫੇਰ ਅੱਛਾ ਇਹ ਦੱਸ ਕਿ ਸਾਡੇ ਬੱਚੇ ਕਿੰਨੇ ਹੋਣਗੇ ਅੰਨੇ ਵਾ ਕਿਉਂ ਜਾਨ ਮੈਨੂੰ ਗੁੱਸਾ ਹੀ ਬਹੁਤ ਹੈ ਕਿਹਦੇ ਤੇ ਇਹ ਬੱਚਿਆਂ ਦੇ ਦਿਲੋਂ ਕਿੰਨਾ ਲੇਟ ਹੋਣ ਦਿਆ ਤੂੰ ਭਾ ਬਾਉ ਕਿਉਂ ਜੀ ਗੱਲਾਂ ਕਰਨਾ ਪਿਆ ਵੇ ਨਾ ਨਾ ਕਹਿ ਹਰਾਮ ਦਾ ਮਾਲ ਵੇ ਬਾਉ ਬਦਤਮੀਜ਼ੀ ਨਾ ਕਰੀ ਮੈਂ ਹੁਣ ਬਦਤਮੀਜ਼ੀ ਆਪਣੀ ਵਾਲੀ ਬਦਤਮੀਜ਼ੀ ਹੈ ਸਾਡਾ ਚੁੰਨਿਆ ਵੜ ਵੜ ਕੇ ਅੱਛਾ ਨਾਂ ਨਹੀਂ ਦੱਸਿਆ ਤੂੰ ਆਪਣਾ ਤੇਰਾ ਕੀ ਨਾਂ ਹੈ ਪਹਿਲੇ ਤੂੰ ਦੱਸ ਮੇਰਾ ਨਾਂ ਹੈ ਬਿੱਲੀ ਮੇਰਾ ਨਾਂ ਕਬੂਤਰ ਹੈ ਬਿੱਲੀ ਹੈ ਮੈਨੂੰ ਮੂੰਹ ਚ ਪਾ ਕੇ ਝਾੜੀਆਂ ਚ ਲੈ ਜਾ ਮੈਨੂੰ ਫੀਤੀ ਫੀਤੀ ਕਰਦੇ ਇੱਥੇ ਚੱਕ ਮਾਰ ਸ਼ਾਹ ਜੀ ਰੱਖਦੇ ਤੇ ਸਾਰਾ ਇਹ ਆਹੋ ਕੀ ਹੈ ਇਹ ਆਹੋ ਜੀ ਹਾਂ ਲੰਮੇ ਨਾ ਕਰਿਓ ਵਾਹ ਜੀ ਵਾਹ ਕੀ ਨਾਂ ਹੈ ਤੁਹਾਡਾ ਨਾਂ ਕੀ ਖੰਗ ਗਈ ਆ ਜਾਵੇ ਵੀ ਮੇਰਾ ਨਾਂ ਹੈ ਬਿੱਲੀ ਬਿੱਲੀ ਹਾਂ ਮੈਨੂੰ ਛਿਛੜਾ ਕਹਿੰਦੇ ਨੇ ਜੀ ਬਿੱਲੀਏ ਮੈਨੂੰ ਮੂੰਹ ਚ ਪਾ ਕੇ ਨਾ चाचे दी चोली च लै जा ते बाऊ की हो गया तन्नू मैं कुछ नहीं होया पप्पू दी मां पप्पू दी मां पप्पू कौन है मैं ब्याह दे बाद पप्पू ने नहीं आना पप्पू ने आना भोली ने आना अजी ने आना पट्टी ने आना मैं ते तू वेखी मैं सौ नहीं लैन देना चल वे जा समय जा रही है मनु देर हो रही है ते पांडा संभाल लै ਹੌਲੀ ਹੌਲੀ ਟੁਰਿਆ ਕਰ ਕੁੰਡਲ ਪਾ ਕੇ ਨਾ ਟੁਰਿਆ ਕਰ ਮੈਂ ਕਿਹਾ ਬਿੱਲੀਏ ਹਾਂ ਇਹ ਬਿੱਲੀ ਕਿਸ ਤਰ੍ਹਾਂ ਬੋਲਦੀ ਏ ਮਿਆਉ ਮਿਆਉ ਕੁਕ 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 ਮੇਰਾ ਖਾਲਿਆ ਦੇ ਆਂਡੇ ਦਾ ਟਾਈਮ ਹੋ ਗਿਆ ਕੁਕ ਕੁਕ ਕੁਕ
चाचा दसना वे चले भांडा संभाल दूध वाला दूध चुका फे चल चुप कर वे की करन दे मर चढ़या ना एवे कमजोरी चलो बिस्मिल्लाह अल्लाह शाफी अल्लाह का वे चल जा भी तू काले चाके ने चल मैं ऐ ते मुंह कर ले ऐ ठीक है हैं मेरे कन्ना ते भी अखा लगी हुई है मर चढ़े बड़ा पूंड है तू पूंड नहीं मैं ओ तेरा बेटा की कीता ही सारा दूधी रोड देता ही मर जड़े सारे जरूर दसना है ड्रामे दा दूध एहो जे ही होंदा मैं जा रही है कल आके पांडा भी ले ले मैं क्या गाल सुना की हो ए दूध वाकई मज्जा दा ही होंदा ही आ मर जड़े खालस मज्जा दा ही होंदा बड़ा गाढ़ा दूध दी पी के वेखी टीवी ते एहो ही दूध आंदा ना केड़ा गाढ़ा ही जो है दबाओ बंदा गली च मंजी डा के सुता आप सुता मसला उन्हें खड़ा किया मतलब की पूरी गली बंद की थी अच्छा उतो तीन दिन हो गया मैं रोटी नहीं खादी क्या मां मेरी मसरूफ ही बड़ी है किवें अब्बे ने मसला खड़ा कीता मेरा ब्याह रखता सु अच्छा मां मेरी वेड़े च बैठ के भरी टांग गई है हां छोटे भरा ने मसला खड़ा करता नकाह मेरा मसला छोटे का खड़ा हो गया ਹੁਣ ਆਪਣੇ ਹਿਸਾਬ ਲਾ ਲਓ ਤੁਸੀਂ ਆ ਜਦੋਂ ਦੇ ਤੁਸੀਂ ਕੈਨੇਡਾ ਤੋਂ ਪਾਕਿਸਤਾਨ ਆਏ ਹੋ ਆ ਸਾਰੇ ਲੋਕਾਂ ਨੇ ਮਸਲਾ ਖੜਾ ਕਰਤਾ ਅਗਲੇ ਕਹਿੰਦੇ ਡਾਂਸ ਵਿਖਾਓ ਵੀ ਦੌਰ ਮਿਲਨੇ ਪਾਬੰਦੀ ਰਾਈ ਕਿ ਤੋਂ ਆ ਜੀ ਸਹੀ ਗੱਲ ਹੈ ਜੀ ਚੌਰੀ ਨੀਬ ਕੱਲਾ ਨਹੀਂ ਆਇਆ ਨਾਲ ਉਹਦਾ ਕੁੱਕੜ ਵੀ ਆਇਆ ਇਹ ਚੌਰੀ ਨੀਬ ਦਾ ਕੁੱਕੜ ਮਾਮੂਲੀ ਕੁੱਕੜ ਨਹੀਂ ਅੱਛਾ ਇਹ ਲੜਾਕਾ ਕੁੱਕੜ ਹੈ ਅੱਛਾ ਏਡੀ ਮੋਟੀ ਤੌਣ ਹੈ ਮੇਰੇ ਕੁੱਕੜ ਦੀ अंग्रेजी फिल्म वेख के आवे सीधा छप्पड़ च वड़ जांदा मामूली कुकड़ नहीं अच्छा यह चौरी नीफ दा कुकड़ आ वेखो ना मैं काला वा कुकड़ मेरा लाल है लाल की वे भी ए लड़ लड़ के लाल होया ए मामूली कुकड़ नहीं चौरी नीफ दा कुकड़ है ए मामूली कुकड़ नहीं गुड़ती चाचे दी है ए कुकड़ अपना अपना जी सही गल ई समझियो ए चौरी नीफ दा कुकर मजेदार कुकर अच्छा क्या बात है इस कुकर दी की आ देखो ना ए अलामे गवांदा बड़ा की अब परसों दी गल सुन लो हां आ गवांडियां दी कुकड़ी दे मुंह ते बैठ कर आया हाय हाय मैं फिर इनु मारया अच्छा कुटिया रोया फिर बड़ा रोया मैं फिर प्यार कीता सौ गया ए परसों दा सुता उठण ही नहीं दिया ये चौरी नीफ दा कुकड़े ठौड़ा पैना आराम ना रही मेरे नाल मेरा तमीज नाल गल कर समझ आई तमीज नाल मैं तो कर लांगा कुकड़ नु समझाओ ना ये चौरी नीफ दा कुकड़े अच्छा ये बहुता सुता ही रहंदा क्यों एक दिन उठिया हां सुता सी बस टीवी लाया मैं हां गाना लगा सी केड़ा मैं ठर गई हां उठ के टीवी च वज्जा जी चौरी नीफ दा कुकड़ सुता इनू उठाना पैना इनू होश दवानी पैनी अच्छा हाथ ला के वेलो किड्डा तप्पा
ਇਹ ਚੌਰੀ ਨੀਫ ਦਾ ਕੁੱਕੜ ਹੈ। ਇਹ ਮਾਮੂਲੀ ਕੁੱਕੜ ਨਹੀਂ। ਹਾਂ ਤੇ ਕੌਣ ਹੈ? ਇਸ ਕੁੱਕੜ ਦੀਆਂ ਵੈਰਾਈਟੀਆਂ ਵੇਖਣੀਆਂ। ਹਾਂ ਇਹਦੀ 5-6 ਦਿਨ ਮਾਲਿਸ਼ ਕਰਕੇ ਵੇਖੋ। ਇਹ ਮਾਮੂਲੀ ਕੁੱਕੜ ਨਹੀਂ, ਚੌਰੀ ਨੀਫ ਦਾ ਕੁੱਕੜ। ਇਹ ਜਨਾਬ ਲੜਨ ਵਾਲਾ ਕੁੱਕੜ ਹੈ। ਮੈਂ ਸੁਣਿਆ ਲੜਾਈ ਤੋਂ ਬਾਅਦ ਜਦੋਂ ਤੇਰਾ ਕੁੱਕੜ ਜਿੱਤਦਾ ਤੂੰ ਇਹਨੂੰ ਆਪੇ ਹੀ ਚੁੰਮਣਾ ਵੀ। ਨੌਨਸੈਂਸ ਸਟੂਪਿਡ ਬਦਤਮੀਜ਼ ਖੁਤਾ। ਇਹ ਕਿਹਨੂੰ ਕਹਿੰਦੇ ਹੋ? ਖੁੱਤੇ ਕੋ ਬੋਲਤਾ, ਖੁੱਤੇ ਕੋ, ਖੁੱਤੇ ਕੋ ਬੋਲਤਾ ਹੈ, ਖੁੱਤੇ ਕੋ। ਤੇ ਕੁੱਤਾ ਕਿੱਥੇ ਹੈ? ਉਹ ਸਾਹਮਣੇ ਹੈ, ਸਾਹਮਣੇ ਮੇਰੇ ਸਾਹਮਣੇ ਹੈ, ਉਹਦੇ ਦੇਖੋ। ਉਹ ਤੇ ਉਧਰ ਹੈ ਨਾ ਕੁੱਤਾ? ਕੁੱਤੇ ਕੋ ਕਹਿ ਰਹੇ? ਤੇ ਕੁੱਤੇ ਨੂੰ ਕਹਾਂ ਨਾ, ਉਹ ਕੁੱਤੇ ਕੋ ਬੋਲਤਾ, ਉਧਰ ਦੇਖੋ। ਹਾਂ ਕੁੱਤਾ ਉਧਰ ਹੈ, ਤੁਮ ਤਾਂ ਕੁੱਤੀ ਹਾਏ। ਇਹ ਮੈਨੂੰ ਕਿਸ ਗੱਲੋਂ ਕੁੱਤੀ ਕਹਿਣ ਦੇ ਹੋ? ਨੌਨਸੈਂਸ ਸਟੂਪਿਡ। ਕੀ ਕਿਹਾ ਉਹਨੇ? ਉਸੇ ਮਾਲੂਮ ਹੈ ਕਿਆ ਕੀਆ? ਕੀ ਕੀਤਾ? ਉਸਨੇ ਹਮਾਰੀ ਆਂਖੋਂ ਮੇਂ ਆਂਖ ਡਾਲਾ। ਅੱਛਾ, ਹਮਨੇ ਉਸਕੀ ਆਂਖੋਂ ਮੇਂ ਆਂਖ ਡਾਲਾ। ਅੱਛਾ, ਹਮਨੇ ਉਸਕੋ ਪੁੱਛਾ ਕੀ ਵੇਖ ਰਿਹਾ ਕੁੱਤੇ ਦੇ ਪੁੱਤਰਾ? ਇਹ ਤੁਸੀਂ ਕਿਤੇ ਮੈਨੂੰ ਤਾਂ ਨਹੀਂ ਕਹਿਣ ਦੇ? ਕੁੱਤੇ ਕਾ ਬਾਤ ਕਰਤਾ ਹੈ, ਤੁਮ ਤੋ ਕੁੱਤੀ ਹਾਏ। ਓ ਪਾਜੀ, ਕੁੱਤੇ ਨੇ ਤੁਹਾਨੂੰ ਕਿਹਾ ਕੀ ਹੈ? ਹਮਨੇ ਉਸਕੋ ਪੁੱਛਾ, ਆਗੇ ਸੇ ਕਹਤਾ ਸੇਮ ਟੂ ਯੂ। ਇੱਥੋਂ ਦਾ ਕੁੱਤੇ ਅੰਗਰੇਜ਼ੀ ਵੀ ਬੋਲਦੇ ਨੇ? ਬੋਲਤੇ ਕਿਆ, ਅੰਗਰੇਜ਼ੀ ਸਮਝਤੇ ਵੀ ਹੈ। ਅੱਛਾ ਜੀ, ਸਿਟ ਡਾਊਨ। ਇਹ ਤੁਸੀਂ ਮੈਨੂੰ ਕਹਿਣ ਲਏ ਹੋ ਮੰਨਾਂ? ਓ ਮਾਈ ਗੋਡ, ਪਾਕਿਸਤਾਨ ਆ ਕੇ ਟੈਨਸ਼ਨ ਵਿੱਚ ਫਸ ਗਿਆ। ਕਿੱਥੋਂ ਆਏ ਹੋ? ਆਈ ਐਮ ਕਮਿੰਗ ਫਰਮ ਅਮਰੀਕਾ। ਅਮਰੀਕਾ? ਯੈਸ, ਮਾਈ ਨੇਮ ਇਜ਼ ਵਿੱਕੀ। ਵਿੱਕੀ, ਪਾਕਿਸਤਾਨ ਆ ਕੇ ਹਮ ਟੈਨਸ਼ਨ ਵਿੱਚ ਫਸ ਗਿਆ। ਕੀ? ਹਮ ਏਅਰਪੋਰਟ ਸੇ ਵੈਗਨ ਦੇ ਵਿੱਚ ਬੈਠਾ, ਵੈਗਨ ਦੇ ਵਿੱਚ ਰਾਸ਼ੀ ਬੜਾ ਸੀ। ਅੱਛਾ, ਕੰਡਕਟਰ ਮੈਨੂੰ ਕਹਿੰਦਾ ਪਿੱਛੇ ਜਾ ਕੇ ਇੰਜ ਖਲੋ ਜਾ। ਬਸ ਮੈਂ ਆਪਣਾ ਕਿਰਾਇਆ ਦੇਣ ਲੱਗਾ, ਪਿੱਛੋਂ ਆ ਦੇ ਰਹਿਣ ਦੇ ਹੋ ਗਏ ਐ। ਇਹ ਪਾਕਿਸਤਾਨ ਵਿੱਚ ਹਰ ਕੰਮ ਫਾਸਟ ਹੁੰਦਾ। ਓ ਮਾਈ ਗੋਡ, ਯਾ ਇੱਥੇ ਬੜੀਆਂ ਪ੍ਰੋਬਲਮ ਨੇ। ਔਰ ਕੀ ਟੈਨਸ਼ਨ ਹੈ? ਕੱਲ ਮੈਂ ਇੱਕ ਡਾਕਟਰ ਕੋ ਗਿਆ। ਯਸ, ਮੈਂ ਕਹਿੰਦੀ ਮੈਂ ਖਲੋਣਾ ਤੇ ਮੇਰੇ ਗੋਡਿਆਂ 'ਚ ਦਰਦ ਹੁੰਦੀ, ਅੱਗੋਂ ਕਹਿੰਦਾ ਮੈਂ ਕੀ ਕਰਾਂ ਮੇਰੇ ਬੈਠਿਆ ਹੋਣ ਦੀ। ਕੱਲ ਮੈਂ ਹਸਪਤਾਲ ਗਿਆ। ਯਸ, ਇੱਕ ਪਾਸੇ ਲਿਆ ਮੁਫਤ ਇਲਾਜ ਕਰੇ। ਯਸ, ਇੱਕ ਪਾਸੇ ਲਿਆ ਫੀਸ ਅਦਾ ਕਰੇ। ਮੈਂ ਮੁਫਤ ਵਾਲੇ ਬੂਹੇ ਥਾਣੀ ਅੰਦਰ ਵੜਿਆ, ਅੱਗੋਂ ਗਰਾਊਂਡ ਸ਼ੁਰੂ ਹੋ ਗਈ। ਮੈਂ ਵਾਪਸ ਆਇਆ, ਮੈਂ ਕਿਹਾ ਡਾਕਟਰ ਸਾਹਿਬ ਅੱਗੇ ਤਾਂ ਗਰਾਊਂਡ ਸ਼ੁਰੂ ਹੋ ਗਈ, ਕਹਿੰਦਾ ਤੁਰੇ ਫਿਰੇਗਾ ਠੀਕ ਹੋ ਜੇ। ਮਾਈ ਗੋਡ, ਹੈ ਤਾਂ ਕੁਛ ਨਹੀਂ ਜੋ ਮੇਰੇ ਨਾਲ ਹੋਈ। ਕੀ? ਮੈਂ ਕਸਾਈ ਦੀ ਦੁਕਾਨ ਦੇ ਅੱਗੋਂ ਨਿਕਲਿਆ, ਕਸਾਈ ਮੈਨੂੰ ਕਹਿੰਦੇ ਸ਼ਹਿਜ਼ਾਦੇ ਗੋਸ਼ਤ ਖਾਣੀ, ਮੈਂ ਕਿਹਾ ਖਾ ਲਾਂਗੇ, ਅੱਗੋਂ ਕਹਿੰਦਾ ਵੜ ਜਾ ਫੱਟੇ ਥੱਲੇ। ਬੰਦਾ ਪੁੱਛੇ ਮੈਂ ਉੱਥੇ ਬੱਚੇ ਦਿੱਤੇ ਨੇ, ਜਿਹਨੇ ਬੱਚੇ ਦਿੱਤੇ ਨੇ ਉਹ ਤੇ ਇੱਥੇ ਖਲੋਤੀ। ਤੁਸੀਂ ਮਿਲਣ ਆਏ ਹੋ? ਯੈਸ। ਇਸ ਘਰ ਦੇ ਵਿੱਚ ਜਗੀਰਦਾਰ ਸਾਹਿਬ ਹੈ, ਉਹਨਾਂ ਦੀ ਔਲਾਦ ਹੈ। ਯੈਸ। ਇੱਕ ਮੁੰਸ਼ੀ ਹੈ। ਮੁੰਸ਼ੀ? ਇੱਕ ਨੌਕਰਾਣੀ। ਓ, ਮੈਂ ਹੁਣੇ ਬੁਲਾਉਣਾ ਨੌਕਰਾਣੀ। ਨੌਕਰਾਣੀ ਨੂੰ? ਹਾਂਜੀ। ਐਵੇਂ ਤਕੱਲਫ ਹੀ ਕਰਨ ਲੱਗਾ। ਓਕੇ ਓਕੇ, ਸਦੋ ਸਦੋ। ਸ਼ਰੀਫਾ, ਸ਼ਰੀਫਾ। ਅਬ ਇਹ ਕੌਣ ਹੈ? ਇਹ ਮੇਰੇ ਸਾਥ ਵੇ। ਓ ਸ਼ਿਵਾਨ ਸਜਾ ਮੈਂ ਕਿ ਟੇਬਲ ਆ ਸਿਆ ਵਾ ਵੀ ਤੋਬਾ ਟੇਸੀ ਮਾਈ ਦੀ ਝੁਗੀ। ਇਹ ਕਿਹੜਾ ਅੰਗਰੇਜ਼ ਹੈ ਜਿਹਨੂੰ ਮਾਈ ਦੀ ਝੁਗੀ ਦਾ ਪਤਾ? ਓਹੋ, ਮੈਨੂੰ ਲੱਗਦਾ ਬੱਚੇ ਨੂੰ ਟਿੰਡ ਤੋਂ ਘਬਰਾ ਗਿਆ। ਹਾਂ, ਤੇਰੀ ਵੀ ਟਿੰਡ ਹੋਏਗੀ ਫਿਰ ਖੁਸ਼ ਹੋਏਗਾ। ਇਹ ਕੌਣ ਹੈ? ਮਰ ਜਾਣਾ ਮੋਟਰਵੇ ਦਾ ਖੋਤਾ। ਓ ਮਾਈ ਗੋਡ, ਤੈਨੂੰ ਖੋਤੇ ਦਾ ਵੀ ਪਤਾ ਹੈ? ਪਤਾ ਬੱਚਿਆਂ ਦੀ ਮਾਂ ਕਰਕੇ ਕਿਤਨਾ ਹਸੀਨ ਹਾਏ। ਓਹੋ, ਕੋਈ ਨਹੀਂ, ਹੁਣ ਆਸੇ ਪਾਸੇ ਲੰਮੇ ਫਾ ਕੇ ਮੇਰੇ ਪਾਂਦੇ ਪਾਸੇ। ਉਹ ਜਨਾਬ ਆਏ ਅਮਰੀਕਾ ਤੋਂ, ਪਾਸਿਆਂ ਦਾ ਵੀ ਪਤਾ ਤੁਹਾਨੂੰ? ਓ ਮਾਈ ਗੋਡ, ਇਹ ਮਾਇਆ ਪਤੋ ਕੀ ਤਾਂ ਨਹੀਂ ਆਏ? ਓ ਨੋ ਨੋ, ਹਮ ਪਿਆਰੇ ਪਿਆਰ ਮੰਗ ਤਾਂ ਬੜਾ ਹੀ ਪਿਆਰਾ। ਇੱਕ ਗੱਲ ਤਾਂ ਦੱਸ, ਆ ਟਿੰਡ ਆਪ ਕੀਤੀ ਹੋ ਕਿ ਲੋਕਾਂ ਨੇ ਕਰ ਦਿੱਤੀ ਹੈ? ਹੁਣ ਪੁੱਛਣ ਨਹੀਂ ਹੈ, ਤੂੰ ਤੇ ਨਿਕਲ ਹੀ ਗਈ ਸੈ। ਕਿੱਥੇ ਗਈ ਸੈ? ਕਰੀ ਮੈਂ ਤੇਰਾ ਕੀਆ ਚੀਰ ਦੇਣਾ ਬਣ ਕੇ। ਛੱਡੂ, ਕੀਆ ਚੀਰ ਸਕਨੀ ਹੈ? ਕਿਉਂ? ਤੇਰੇ ਹੱਥ 'ਚ ਚਾਕੂ ਚਾਚੇ ਦਾ। ਗੋਡ, ਤੂੰ ਚਾਚੇ ਦੀ ਕੀ ਚੀਜ਼ ਹੈ? ਓਏ ਮੇਰੀ ਗੱਲ ਸੁਣ। ਇੱਕ ਗੱਲ ਤਾਂ ਦੱਸ, ਮੈਂ ਸੁਣਿਆ ਤੂੰ ਮਾਈਕਲ ਜੈਕਸਨ ਤੇ ਕੇਸ ਕਰ ਦਿੱਤਾ। ਗੋਰ, ਤੈਨੂੰ ਕੇਸ ਦਾ ਵੀ ਪਤਾ ਹੈ? ਕੀ ਹੋ ਗਿਆ? ਆਰਟਿਸਟ ਭਰਾ ਹੈ, ਕੀ ਹੋ ਗਿਆ? ਲੈ ਦੇ ਕੇ ਮਾਮਲਾ ਰਫਾ ਦਫਾ ਕਰ ਲੋ। ਹੈ ਤੂੰ ਸੋਹਣੀ ਕਸਮੇ, ਸੱਚੀ ਅੱਖਾਂ ਤੋਂ ਮਾਰ ਖਾਣ ਦੀ ਚੁੰਨੀ ਹੈ ਨਾ।
ਅੱਖਾਂ ਵੱਡੀਆਂ ਹੁੰਦੀਆਂ, ਬੜਾ ਰੂਪ ਚੜ੍ਹਨਾ ਸੀ। ਕਿਵੇਂ? ਹਜੇ ਵੀ ਐਡੀ ਐਡੀ ਅੱਖ ਹੋ ਸਕਦੀ ਹੈ? ਕਿਵੇਂ? ਹਾਏ ਲੱਗ ਜਾ, ਆਪੇ ਬਾਹਰ ਆ ਜਾਂਦੀਆਂ। ਅਰੇ ਦਫਾ ਪਰ ਜਣਾ ਕਿਸੇ ਤਾਰਾ ਮਸੀਹ ਦਾ ਪੁੱਤਰ। ਓ ਮਾਈ ਗੋਡ, ਤੇਰੀਆਂ ਵੱਡੀਆਂ ਹੋ ਸਕਦੀਆਂ ਨੇ। ਉਹ ਕਿਸੇ ਨੇ ਕਿਸੇ ਦਿਨ ਅਚਾਨਕ ਆਪਣੇ ਘਰ ਚਲਾ ਜਾ, ਤੇਰੇ ਵੀ ਸਿਰ ਦੇ ਵਾਲ ਆ ਸਕਦੇ। ਓ ਕਿਵੇਂ? ਇੰਨੀ ਨਹੀਂ ਧੌਣ ਲਵਾ ਦੇ। ਹਾਂ ਬਗੈਰਤ ਸਾਨੂੰ ਬਗੈਰਤ ਸਾਰੇ ਮਾਰ ਦੇਗਾ, ਤੇ ਪੈਣ ਦਾ ਰਿਸ਼ਤਾ ਕਿਹਨੂੰ ਦੇਗਾ? ਤੇਰੀ ਬੇਬੇ ਦਾ ਉਲਸੇ ਆਪਣੀ ਆਖਰੀ ਖੁਆਇਸ਼ ਦੱਸ। ਆਖਰੀ ਖੁਆਇਸ਼? ਛੋਟੀ ਭੈਣ ਦਾ ਰਿਸ਼ਤਾ ਦੇ ਦੇ। ਆਏ ਆਪਣੀ ਆਖਰੀ ਖੁਆਇਸ਼ ਦੱਸ। ਕੁੱਤੀ ਮਾਰ ਦੇ। ਆਏ ਆਪਣੀ ਆਖਰੀ ਖੁਆਇਸ਼ ਦੱਸ। ਕਸ਼ਮੀਰ ਆਜ਼ਾਦ ਕਰਾਵੇ। ਅਸੀਂ ਕਸ਼ਮੀਰ ਗਏ ਸਾਂ, ਫਿਰ ਸ਼ਹੀਦ ਹੋ ਗਏ। ਪਰ ਤੂੰ ਤੇ ਜ਼ਿੰਦਾ। ਤੇ ਸ਼ਹੀਦ ਜ਼ਿੰਦਾ ਹੀ ਹੁੰਦਾ। ਖੁਚਲ ਆ ਸਦਰਾ ਨੇ ਦੱਸ। ਇਹ ਮਾਮੂਲੀ ਆਦਮੀ ਨਹੀਂ, ਸਾਡੇ ਜਗੀਰਦਾਰ ਸਾਹਿਬ ਨੇ ਲਈਏ। ਇਲਾਕੇ ਚ ਰੋਹ ਵੀ ਬੜਾ ਹੈ, ਡਰਦਾ ਹੀ ਨਹੀਂ ਕਿਸੇ ਕੋਲੋਂ। ਅੱਧੀ ਰਾਤ ਨੂੰ ਜੰਗਲ ਚ ਗਏ ਨੇ, ਇੱਕ ਝਾੜੀ ਚੋਂ ਸ਼ੇਰ ਨਿਕਲਿਆ, ਇੱਕ ਚੋਂ ਸੂਰ ਨਿਕਲਿਆ, ਨਿਕਲਿਆ। ਸਾਹਿਬ ਨੇ ਗੋਲੀ ਚਲਾਈ ਹੈ, ਸ਼ੇਰ ਮਰ ਗਿਆ ਤੇ ਸੂਰ ਖਲੋਤਾ। ਓਏ ਕਿਹੜਾ ਵਾਕਿਆ ਸੁਣਾਤਾ ਈ? ਓ ਮਾਈ ਗੋਡ, ਮੈਂ ਵੀ ਕਿੱਥੇ ਫਸ ਗਿਆ। ਇੱਕ ਪਾਸੇ ਸੂਰ, ਦੂਜੇ ਪਾਸੇ ਕੁੱਤੀ। ਦੱਸ ਰੱਬਾ ਗੁਣ ਦੱਸ। ਏਡੇ ਦਰੇਰ ਨੇ ਸਾਡੇ ਚੋਈ ਸਾਹਿਬ। ਅਦਈਆ ਦੁਨੀਆ ਡਰਦੀ ਹੈ, ਪਰ ਸੋਲਾ ਬਾਬਾ ਪਰਥਾ ਚੌਂਕ ਤੇ ਲੜਾਈ ਹੋਈ ਹੈ ਭੋਣਾ ਨਾਲ। ਯਸ, ਉਹ ਸੀ ਪੈ ਗਏ, ਉਹ ਵੀ ਸਾਲ ਪੈ ਗਏ ਨੇ। ਫਿਰ ਉਹ ਕੇ ਅੱਗੇ ਤੇ ਪਿੱਛੇ ਪਿੱਛੇ ਉਹ ਪਹਿਲਵਾਨ ਆਪਣੇ ਘਰ ਚ ਵੜ ਗਏ। ਅਸੀਂ ਵੀ ਟੱਲੇ, ਅਸੀਂ ਉਹਦੇ ਬੂਹੇ ਤੇ ਪੈ ਗਏ। ਨਾ ਸਮਾਇਆ ਉਹਨੇ ਕਿਹਾ ਚੌਧਰੀ ਸਾਹਿਬ ਤੁਸੀਂ ਚਲੇ ਜਾਓ। ਮੈਂ ਕਿਹਾ ਮੈਂ ਕਿਸ ਤਰ੍ਹਾਂ ਜਾਵਾਂ, ਮੇਰੀ ਧੋਤੀ ਉਹਨਾਂ ਕੋਲ। ਇਹ ਕਿਹੜਾ ਵਾਕਿਆ ਸੁਣਾਤਾ ਜੀ? ਮਾਮੂਲੀ ਆਦਮੀ ਨਹੀਂ, ਦਲੇਰ ਆਦਮੀ ਨੇ। ਉਹ ਡਰਦਾ ਹੀ ਨਹੀਂ ਕਿਸੇ ਕੋਲੋਂ। ਗੁਜਰਾਂ ਦਾ ਮੰਨਾ ਪਹਿਲਵਾਨ, ਉਹਨਾਂ ਨੇ ਚੈਲੰਜ ਕੀਤਾ, ਕੀਤਾ ਕੁਸ਼ਤੀ ਤੈਅ ਹੋ ਗਈ ਹੈ। ਮਜਮਾ ਹੀ ਮਜਮਾ, ਉਧਰੋਂ ਕਾਲਾ ਪਹਿਲਵਾਨ ਨਿਕਲਿਆ, ਇਧਰੋਂ ਪਤਾ ਲੱਗਾ ਭੈਣ ਦੀ ਭੈਣ ਨਿਕਲ ਰਹੀ ਹੈ। ਕਿਹੜਾ ਵਾਕਿਆ ਪਾਲੇ ਅਨਥਕ ਔਰਤ ਕੇ ਬੱਚੇ? ਨਹੀਂ ਨਹੀਂ, ਸਾਡੇ ਚੋਈ ਸਾਲ ਬੜੇ ਮਾਸੂਮ ਆਦਮੀ ਨੇ। ਅਦਈਆ ਦਿਲ ਨੇ ਸਾਡੀ ਗਲੀ ਦੇ ਵਿੱਚ ਬਿੱਲੀ ਨੇ ਬੱਚਾ ਦਿੱਤੇ, ਚੋਈ ਸਾਹਿਬ ਦਾਈ ਲੈ ਕੁੱਟਣ ਵਾਲੀ। ਕੁੱਟਣ ਕੀ ਕਾਰਨ ਪਈਆਂ ਬਾਪੋ? ਗੈਰਤਮੰਦ ਜ਼ਗੀਰਦਾਰ, ਗੈਰਤਮੰਦ ਭਾਈ, ਮੈਂ ਜ਼ਰੂਰਤਮੰਦ ਆ ਭਾਈ। ਜਨਾਬ ਦਾ ਸਾਡੇ ਮਹੱਲੇ ਕੋਈ ਧੀ ਪੈਣ ਲੰਗੇ ਸਿਰ ਨਹੀਂ ਜਾਂਦੀ। ਕੱਲ ਚੌਂਕ ਚ ਚਾਰ ਬੰਦਿਆਂ ਨੇ ਕੁੜੀ ਨੂੰ ਛੇੜਿਆ, ਛੇੜਿਆ। ਸਾਹਿਬ ਜੀ ਅੱਗੇ ਵਧੇ ਨੇ, ਵਧੇ ਆ। ਇੱਕ ਨੇ ਖੰਜਰ ਕੱਢਿਆ, ਵਧੇ ਆ। ਇੱਕ ਨੇ ਰਿਵਾਲਵਰ ਕੱਢਿਆ, ਵਧੇ ਆ। ਸਾਹਿਬ ਜੀ ਨੇ ਇੱਟ ਚੁੱਕੀ ਆ, ਰਕਸ਼ੇ ਨੂੰ ਹੱਥ ਤੱਕ ਆ ਰਾਵੇ। ਕਿਹੜੇ ਵਾਕਿਆ ਬਾਤ ਤੇ ਜਾਨੂੰ? ਐਕਸਕਿਊਜ਼ ਮੀ, ਆ ਬਦਮਾਸ਼ੀ ਹੈ ਨਾ? ਬਦਮਾਸ਼ ਐ ਸਦਾ ਤੇ ਇਹ ਗੱਲ ਤੇ ਦੱਸ। ਸੋਚ ਪਿਆ ਲਈ ਦੁੱਧ ਪਿਆ ਹੋਵੇ ਪੀ ਸਕਣਾ? ਉਹ ਪੀ ਲੈਦਾ। ਕਾਹਦਾ ਬਦਮਾਸ਼ ਹੈ, ਕੁੱਤਾ ਵੀ ਪੀ ਲੈਂਦਾ। ਕੁੱਤਾ ਆਇਆ ਗੋਲੀ ਨਾ ਖਾ ਲਈ ਤੁਹਾਡੇ ਕੋਲੋਂ। ਵਾਟ ਇਜ਼ ਦਿਸ? ਪਿਸਤੌਲ। ਓ ਮਾਈ ਗੋਡ, ਆ ਪਿਸਤੌਲ ਇਹੋ ਜਿਹਾ ਹੁੰਦਾ? ਆ ਸੱਚੇ ਲੈ ਧੀ ਦਾ ਮੌਜ਼ਰ ਹੁਣ ਦੱਸੇ ਮੌਜ਼ਰ। ਆਹੋ ਓਏ ਦੱਸ ਕੀ ਦੱਸਾ? ਓਏ ਦੱਸ ਕੀ ਦੱਸਾ ਭਾਈ ਨੇ? ਦੱਸ ਕਿਵੇਂ ਚੱਲਦਾ? ਨਿਕਲ ਅੰਦਰ ਬੁਲਾਓ, ਮਹੱਲਾ ਠੀਕ ਨਹੀਂ। ਡੋਂਟ ਵਰੀ, ਉਹ ਵੀ ਠੀਕ ਨਹੀਂ। ਸਭਾ ਡਾਰਲਿੰਗ, ਜਿਹੜੀ ਬੰਦੇ ਘੇਰਦੀ ਹੈ।
ਇਹ ਕਿਹੜਾ ਅੰਗਰੇਜ਼ ਹੈ ਮਰ ਜਾਣਾ ਸਾਂਦੇ ਦਾ ਅੰਗਰੇਜ਼ ਵੇ ਆਈ ਐਮ ਖੋਚਲ ਅੰਗਰੇਜ਼ ਵਟ ਡੂ ਯੂ ਮੀਨ ਯੰਗ ਲੇਡੀ ਸ਼ੀ ਸ਼ਰੀਫਾ ਨੌਕਰਾ ਨਹੀਂ ਹੈ ਸਾਡੀ ਭੈਣ ਤੁਸੀਂ ਖਾ ਪੀਓਗੇ ਕੁਛ ਆ ਅੰਦਰ ਮੈਂ ਤੁਹਾਨੂੰ ਖਾਣਾ ਕਿਆ ਕਿਆ ਜਰਾ ਨੇ ਕਮਰੇ ਲੈ ਕੇ ਆਖਿਆ ਕਿ ਕੋਈ ਤੁਹਾਡੀ ਭੈਣ ਉਹ ਸਾਹਮਣੇ ਕਮਰੇ ਦੇ ਜਾ ਕੇ ਨਾ ਸੱਤਿਆ ਦੋ ਕੇ ਖਬਿਆ ਦੋ ਕੇ ਬਾਹਰੋਂ ਖਾਣੇ ਲੱਭ ਕੇ ਨਿਕਲ ਜਾਣਾ ਹਮਾਰੇ ਵੀ ਰਹਿਣੇ ਸਹਿਣੇ ਕਾ ਬੰਦੋਬਸਤ ਕੀਆ ਜਾ ਮੈਂ ਤੇ ਆਪ ਮੇਰੇ ਕੋਲ ਓ ਮਾਈ ਗੋਡ ਪਹਿਲੀ ਵਾਰੀ ਜ਼ਿੰਦਗੀ ਚ ਕੋਈ ਬੰਦਾ ਚੰਗਾ ਲੱਗਾ ਤੂੰ ਤੇ ਸਾਡਾ ਦਿਲ ਹੀ ਖੋਲਿਆ ਕਸਮੇ ਕੋਣ ਕੀ ਹੈ ਸਾਨੂੰ ਤੁਹਾਡੇ ਵਾਸਤੇ ਬੜੀ ਅੱਛੀਆਂ ਡਿਸ਼ਾਂ ਪਕਾਈਆਂ ਨੇ ਕੀ ਪਕਾਇਆ ਹੈ ਮੂਲੀਆਂ ਪਕਾਈਆਂ ਨੇ ਕਰੇਲੇ ਪਕਾਏ ਨੇ ਬਤਾਉ ਪਕਾਏ ਨੇ ਕੱਚੇ ਕੇਲੇ ਭੁੰਨ ਕੇ ਪਕਾਏ ਨੇ ਮਾਈ ਗੋਡ ਸਾਰੀਆਂ ਸਿੱਧੀਆਂ ਸਬਜ਼ੀਆਂ ਪਕਾਈ ਉਹ ਤੂੰ ਕਿਹੜੇ ਮਿਸ਼ਨ ਤੇ ਹੋਏ ਪਾਪਾ ਕੀ ਕਰਨਾ ਪਿਆ ਕੀ ਕਰਨਾ ਪਿਆ ਸਾਡੀ ਨੌਕਰਾਂ ਨੇ ਕੀ ਕਰਨਾ ਪਿਆ ਨੋ ਟੈਨਸ਼ਨ ਤੂੰ ਪਰਖ ਲੋ ਕੇ ਬਿੱਲ ਬਣਾਈ ਜਾ ਯਾ ਪਰਦਾ ਮੈਂ ਤੇਰੇ ਵਾਸਤੇ ਖਾਣ ਦਾ ਇੰਤਜ਼ਾਮ ਓਕੇ ਸ਼ਹਿਜ਼ਾਦੇ ਤੂੰ ਉੱਤਰ ਰਹਿਣਾ ਹਾਂ ਉੱਤਰ ਰਹਿਣਾ ਮੈਂ ਖਾ ਇਹ ਮਹਿਮਾਨ ਖਾਣਾ ਜੀ ਤੁਹਾਡਾ ਯਾ ਅਮਰੀਕਾ ਤੋਂ ਮੋਟਰਸਾਈਕਲ ਤੇ ਆਏ ਹੋ ਨੋ ਤੇ ਹੈਲਮਟ ਕੋ ਦਿੱਤਾ ਵਾ ਸਾਡਾ ਪ੍ਰੋੜਾ ਸ਼ਹਿਜ਼ਾਦਾ ਚੀਤਾ ਸ਼ਹਿਜ਼ਾਦਾ ਚੀਤਾ ਕੁੱਤੀ ਕੁੱਤੀ ਓਏ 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 ਆਹ ਕੋ ਪਿੱਛੇ कसमे यार तेरे समझ नहीं आती भाई तू कौन है मेरा नाम है चौधरी बिलावल चौधरी नायतुल्ला भाई फेरू रहना भाई फेरू लाजी तू तो कोथे टांगे च बैठा टांगे नु कहना मैं जाने चक तुआली ओ पिंड तो 2 किलोमीटर बाद तेरे ला दूंगा अगो कच्चा शुरू होएगा कच्चे दे नाल ही खबे छोटी पुलिया पुली दे नाल ही प्यालियां प्यालियां लगाना झोना ते मैं तेनु झोने च लाई जाना चल चल भाई चल चल यार तेरे समझ नहीं आती भाई की ਓ ਮੇਰਾ ਨਾਂ ਚੌਧਰੀ ਬਿਲਾਵਲ ਚੌਧਰੀ ਨਾਇਤੁੱਲਾ ਭਾਈ ਫੇਰੂ ਲੈਣਾ ਭਾਈ ਫੇਰੂ ਲਾ ਲਈ ਤੂੰ ਕਿਹੜਾ ਟੰਗ ਚ ਬੈਣਾ ਰਾਗੇ ਨੂੰ ਕਹਿਣ ਮੈਂ ਜਾਣ ਚੱਕ ਤਾਲੀ ਓ ਪਿੰਡ ਤੋਂ 2 ਕਿਲੋਮੀਟਰ ਬਾਅਦ ਚੱਲ ਲਾ ਦੋ ਅੱਗੋ ਕੱਚਾ ਸ਼ੁਰੂ ਹੋਣਾ ਕੱਚੇ ਨਾਲ ਖੱਤੇ ਛੋਟੀ ਪੁਲੀਆ ਪੁਲੀ ਦੇ ਨਾਲ ਹੀ ਪੈਰੀਆ ਪੈਰੀ ਲਗਾਣਾ ਚੋਣਾ ਓ ਭੈਣ ਬਦਮਾਸ਼ ਬਦਮਾਸ਼ ਕੀ ਕਰਦਾ ਹੈ ਆ ਕੌਣ ਮੈਂ ਜੀ ਹਾਂਜੀ ਮੇਰਾ ਨਾਂ ਚੌਧਰੀ ਬਿੱਲਾ ਜੀ ਵੱਲ ਚੌਧਰੀ ਮੈਂ ਤੁਹਾਨੂੰ ਭਾਈ ਫਿਰ ਲੈਣਾ ਅੱਛਾ ਭਾਈ ਫਿਰ ਲੈ ਲਈ ਤੂੰ ਕਿਹੜਾ ਟਾਂਗੇ ਚ ਬੈਣਾ ਟਾਂਗੇ ਨੂੰ ਕਹਿਣਾ ਮੈਂ ਜਾਣਾ ਚੱਕ ਤਾਲੀ ਉਹ ਪਿੰਡ ਤੋਂ 2 ਕਿਲੋਮੀਟਰ ਬਾਅਦ ਤੈਨੂੰ ਅੱਛਾ ਅੱਗੋ ਕੱਚਾ ਸ਼ੁਰੂ ਹੋਣਾ ਹੋ ਗਿਆ ਅੱਜ ਦੇ ਨਾਲ ਹੀ ਖੱਬਿਆ ਛੋਟੀ ਪੁਲੀਆ ਹੈ ਕੀ ਇਹਦੇ ਨਾਲ ਹੀ ਪਿਆਲੀਆਂ ਪਿਆਲੀਆਂ ਲਗਾਣਾ ਝੋਨਾ ਝੋਨਾ ਮੈਂ ਝੋਨੇ ਚ ਲੈ ਜਾਣਾ ਹੁਣ ਆ ਭਾਈ ਕੌਣ ਹੈ ਦਾ ਤਾ ਉਹ ਪਿੱਲਾ ਨਾ ਬਿੱਲਾ ਜਾਂ ਬਿੱਲਾ ਮੈਂ ਤੇ ਲੜੀ ਲੜੀ ਬੈਠ ਗਏ ਦੋ ਦਿਨ ਤੋਂ ਅਗਲੇ ਪਿੱਛੇ ਲੜਾ ਕੇ ਰਹਿ ਗਏ ਜਾਂ ਕਰ ਭਾਈ ਕਿਹੜੇ ਦਿਨ ਨਿਕਲ ਗਏ ਸੱਤ ਅੱਜ ਉਹ ਬੈਠ ਗਏ ਉਹ ਭਾਈ ਉਹ ਭਾਈ ਉਹ ਸਾਰੇ ਨਿਕਲ ਜਾਂਦੇ ਅੱਗੇ ਆ ਜਾਏਗੀ ਪੁਲੀ ਪੁਲੀ ਦੇ ਥੱਲੇ ਨੇ ਬੱਚੇ ਦਿੱਤੇ ਆਇਆ ਨੂੰ ਦੱਸ ਕੇ ਮੈਂ ਇਸ ਘਰ ਦਾ ਪੁੱਤਰ ਆ ਤੀਸਰਾ ਓ ਤੂੰ ਸਾਲਾ ਮੇਰਾ ਤੈਨੂੰ ਨਹੀਂ ਬੁਲਾ ਓ ਬਸ ਕਰ ਸਾਨੂੰ ਪਤਾ ਨਹੀਂ ਕਿਉਂ ਕਰ ਭਾਈ ਨੂੰ ਬੁਲਾ ਨਾ ਭਾਈ ਸਦਾ ਤੇ ਆ ਕੌਣ ਕੌਣ ਹੈ ਓ ਕੀ ਆ ਕੌਣ ਆ ਵੀ ਲੱਕੜ ਦੇ ਕੋਠੇ 'ਚ ਵੜ ਕੇ ਨੱਚਣ ਵਾਲਾ ਆ ਭਾਈ ਨੇ ਸਾਡਾ ਵੱਡਾ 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 ਸਾਲਾ ਹੋਇਆ ਓ ਮੈਂ ਪਰਮਈਆ ਤੁਹਾਡਾ ਤੁਹਾਡੀ ਭੈਣ ਦਾ ਖਸਮ ਆ ਮੁੰਸ਼ੀ ਹਾਂਜੀ ਆ ਬਿਲਨ ਅੰਦਰ ਆ ਚਲੋ ਅੰਦਰ ਕਿੱਥੇ ਲੈ ਜਾਓ ਮੈਨੂੰ ਕੁੜੀ ਦੋ ਮੈਂ ਮੱਛੀ ਖਾ ਕੇ ਆਇਆ ਤੁਹਾਨੂੰ ਪਤਾ ਨਹੀਂ ਆ ਪਿੰਡ 'ਚ ਨਾ ਜੰਜ ਚੜੀ ਹੋਈ ਆ ਅੱਛਾ ਤੰਬੂ ਲੱਗੇ ਆ ਅੱਬਾ ਮੇਰਾ ਚਿੱਟਾ ਕਲਹਲਾ ਸੂਟ ਪਾ ਕੇ ਲਗਾ ਫਿਰ ਲਿਆ ਜੇ ਤੁਸੀਂ ਕੁੜੀ ਨਾ ਦਿੱਤੀ ਅਬ ਲੋਕਾਂ ਆਪੇ ਨੂੰ ਦਫਨਾ ਦੇਣਾ ਮਿਲਿਆ ਤੂੰ ਆਰਾਮ ਕਰ ਹੈ ਸੋਚਣਾ ਤੇਰਾ ਹਾਂ ਮੁੰਸ਼ੀ ਜੀ ਇਹਨੂੰ ਲੈ ਚਲ ਅੰਦਰ ਆ ਮਲਾਂਦਾ ਹਾਂ ਚੱਲ ਵੀ ਇੱਧਰ ਜਾਣਾ ਮੈਂ ਤੇਰੇ ਉੱਤੇ ਆਪਣਾ ਹੈਲੋ ਉਹ ਮੇਲਿਆਂ ਢੋਲ ਵਜਾਣ ਲਿਆ ਉਹ ਗਲੀਆਂ 'ਚ ਪ੍ਰੈਸ਼ਰ ਕੁੱਕਰ ਠੀਕ ਕਰਨ ਲਿਆ ਮੁੰਸ਼ੀ ਉਹ ਮੈਨੂੰ ਭੈਣ ਦੇ ਦੇ ਨਹੀਂ ਤੇ ਮੈਂ ਮੁੱਛਾਂ ਨੂੰ ਫੜ ਕੇ ਰੇਸ ਦੇ ਦੇਣੀ ਆ ਮੁੰਸ਼ੀ ਇਹਨੂੰ ਲੈ ਜਾ ਹਾਂ ਗੁੱਸੇ ਦਾ ਸੂਰ ਹੈ ਵੀ ਹਏ ਆ ਛੈਲੀ ਜਿਹੜੇ ਆ ਨਾ ਛੈਲੀ ਕੀ ਹੋਇਆ ਬੜੇ ਝੂਠੇ ਲੋਕ ਆ ਕੀ ਹੋਇਆ ਮੈਂ ਲਾਰੀਏ ਦੇ ਉਤਰਿਆ ਇੱਕ ਬਾਥਰੂਮ ਦੇ ਦਰਵਾਜ਼ੇ ਤੇ ਲਿਖਿਆ ਲੇਡੀਜ਼ ਮੈਂ ਬੂਆ ਖੋਲ ਕੇ ਅੰਦਰ ਗਿਆ ਤੇ ਕੋਈ ਲੇਡੀਜ਼ ਨਹੀਂ ਝੂਠੇ ਫੈਰ ਫੈਰ ਮਾਰਾ ਫੈਰ ਓਏ ਨਾ ਫੈਰ ਨਾ ਮਾਰੀ ਓਏ ਛਿੱਟਾ ਪੈਣੀ ਏ ਆ ਜਾ ਚਰਾ ਜਾ ਬਈ ਜਾ ਪਾਣੀ ਭਰ ਕੇ ਲੈ ਆਪਾ ਪਾਣੀ ਕੀ ਬਣੇਗਾ ਚੰਗਾ ਹੋਇਆ ਸੋ ਬਿੱਲਾ ਵੀ ਆ ਗਿਆ ਅੱਛਾ ਜੀ ਇੱਕੋ ਹੀ ਤੀਰ ਚ ਦੋਵੇਂ ਸ਼ਿਕਾਰ ਕਰਾਂਗਾ ਡੱਬ ਕੇ ਮਰ ਜਾਵੇ ਇਹ ਕੌਣ
ਕਿਦਾਂ ਦਾ ਬਾਥਰੂਮ ਬਣਾਇਆ ਯਾਰ ਤੁਸੀਂ? ਕੀ ਹੋਇਆ? ਮੈਂ ਬਾਥਰੂਮ ਦਾ ਦਰਵਾਜ਼ਾ ਖੋਲਿਆ, ਬੱਤੀ ਬਲ ਪਈ। ਮੈਂ ਅੰਦਰ ਬਹਿ ਕੇ ਦਰਵਾਜ਼ਾ ਬੰਦ ਕੀਤਾ, ਬੱਤੀ ਬੁਝ ਗਈ। ਉੱਤੇ ਤੁਸੀਂ ਬਾਥਰੂਮ ਦੇ ਵਿੱਚ ਪੈਪਸੀਆਂ ਵੀ ਰੱਖੀਆਂ। ਓਏ ਲਾਂਤੀਆ, ਫ੍ਰਿਜ ਨੂੰ ਬਾਥਰੂਮ ਸਮਝ ਲਈ ਆਈ ਹੈ? ਮੈਂ ਵੀ ਕਵਾਂ, ਖਰਬੂਜ਼ੇ ਚੋਂ ਖਾਦ ਦੀ ਭੋ ਕਿਉਂ ਆਣ ਡਈ? ਉਹ ਫ੍ਰਿਜ ਫ੍ਰਿਜ ਹੋਰ ਕਿਹੜਾ? ਮੈਂ ਵੀ ਕਵਾਂ, ਬਾਥਰੂਮ ਚ ਹਾਂਡੀਆਂ ਕਿਉਂ ਪਈਆਂ? ਉੱਤੋਂ ਦਾਲ ਦੀਆਂ ਭਰੀਆਂ ਹਾਂਡੀਆਂ। ਹਾਂ, ਤੂੰ ਕੌਣ ਹੈ? ਤੂੰ ਕੌਣ ਹੈ? ਏਡਾ ਤੂੰ ਜਾਣਦਾ ਨੀ, ਕੌਣ ਹੈ ਤੂੰ? ਮੈਂ ਚੌਧਰੀ ਨਾਦਰ ਪ੍ਰਵੇਸ਼ ਜੱਟ ਘੁਰਾਇਆ ਪੱਟ। ਆ ਸਾਰਾ ਕੁਛ ਤੂੰ ਆ? ਮੈਂ। ਅੱਛਾ, ਜੱਟ ਘੁਰਾਇਆ ਪੱਟ? ਤੂੰ ਮੈਨੂੰ ਨੀ ਜਾਣਦਾ? ਮੇਰਾ ਨਾਂ ਹੈ ਚੌਧਰੀ ਬਿੱਲਾ ਵਲਦ ਚੌਧਰੀ ਨਹਿਤੁਲਾ, ਭਾਈ ਫੇਰੂ ਰਹਿਣਾ, ਭਾਈ ਫੇਰੂ ਲਾਰੀਏ ਤੇ ਤੁਰ ਕੇ ਉੱਥੇ ਟਾਂਗੇ 'ਚ ਬਹਿਣਾ। ਟਾਂਗੀਆਂ ਨੂੰ ਕਹਿਣਾ ਮੈਂ ਜਾਣਾ ਚੱਕਦਾ ਨੀ, ਉਹ ਪਿੰਡ ਤੋਂ 2 ਕਿਲੋਮੀਟਰ ਬਾਅਦ ਤੈਨੂੰ ਲਾ ਦੂਗਾ। ਅੱਗੋਂ ਕੱਚਾ ਸ਼ੁਰੂ ਹੋਣਾ, ਕੱਚੇ ਦੇ ਨਾਲ ਹੀ ਖੱਬਿਆ ਛੋਟੀ ਪੁੜੀਆਂ, ਪੁੜੀ ਦੇ ਨਾਲ ਹੀ ਪਿਆਲੀਆਂ, ਪਿਆਲੀਆਂ ਲਗਾਉਣਾ ਝੋਨਾ, ਤੇ ਮੈਂ ਤੈਨੂੰ ਝੋਨੇ 'ਚ ਲੈ ਜਾਣਾ। ਤੇਰੀ ਕੋਈ ਹਮਸ਼ੀਰਾ ਹੈ? ਕੀ ਮਤਲਬ ਤੇਰਾ? ਇੰਨਾ ਪੈਂਡਾ ਕੱਟਣਾ ਕੋਈ ਫਾਇਦਾ ਤੇ ਹੋਵੇ? ਆ ਤੂੰ ਜੱਟ ਨੂੰ ਲਲਕਾਰਿਆ, ਤੂੰ ਡਾਂਗਾ ਖਾਣੀਆਂ ਮੇਰੇ ਕੋਲ? ਤੂੰ ਆਪ ਸਾਨੂੰ ਵੀ ਜਾਣਦਾ ਚੌਧਰੀ ਬਿੱਲੀ? ਉਹ ਬਿੱਲੀ ਨਹੀਂ, ਉਹ ਬਿੱਲਾ। ਫਿਰ ਕੀ ਆਈ ਹੋਣੀ ਚੌਧਰੀ ਬਿੱਲੀ? ਉਹ ਬਿੱਲਾ ਨਾ ਆਇਆ ਮੇਰਾ। ਬਿੱਲਾ? ਹਾਂ। ਮਿਓ ਕਰ। ਮਿਆਓ। ਬਿੱਲੀ। ਅੱਛਾ ਯਾਰ, ਕਿਸੇ ਨੂੰ ਦੱਸੀ ਨਾ, ਮੈਂ ਤੇ ਬਿੱਲਾ ਬਣ ਕੇ ਲਗਾ ਫਿਰਨਾ। ਤੈਨੂੰ ਇੱਕ ਗੱਲ ਦੱਸਾਂ? ਹਾਂ। ਸਾਡੇ ਕੋਲ ਜੱਫੀ ਦਾ ਭਾਈ। ਕਿਉਂ? ਸਾਡੇ ਕੋਲ ਬੰਬ ਵੀ। ਹੈਂ? ਤੂੰ ਦਹਿਸ਼ਤ ਕਰਦਾ? ਏ ਵੇਖ, ਵਾਹ ਤੇ ਤਵੀਤ ਆ। ਓਏ ਬਾਬੇ, ਉੱਚੀਆਂ ਸ਼ਾਨਾਂ ਵਾਲੀ ਸਰਕਾਰ ਨੇ ਦਿੱਤਾ ਈ। ਕੀਆਂ ਸ਼ਾਨਾਂ? ਬਾਬਾ ਉੱਚੀਆਂ ਸ਼ਾਨਾਂ ਵਾਲੀ ਸਰਕਾਰ, ਬਾਬਾ ਨੂਰਾਨੀ ਚਿਹਰੇ ਵਾਲਾ। ਹੈਂ? ਬਾਬਾ ਜੀ, ਅਸੀਂ ਤੁਹਾਡੇ ਦਰਗਾਹ ਤੇ ਆ ਕੇ ਦੇਗਾਂ ਚੜਾਣੀਆਂ ਨੇ। ਹਾਂ, ਇੱਕ ਦੇਗ ਥੱਲੇ ਰੱਖ ਕੇ ਉੱਤੇ ਦੇਗਾਂ ਚੜਾ ਦੇ। ਬਕਵਾਸ ਨਾ ਕਰੇ। ਹਾਂ ਬਾਬੇ ਦੇ ਮੂੰਹ ਤੇ ਦੇਖਿਆ ਨੂਰਾਨੀ ਚਿਹਰੇ ਵਾਲੇ ਨੇ ਕਿ ਤਵੀਜ਼ ਗੱਲ ਚ ਪਾ, ਕੋਈ ਕੁੜੀ ਆਏਗੀ ਸੋਹਣੀ ਹਸੀਨ, ਤੇਰੇ ਪੈਰਾਂ 'ਚ ਡਿੱਗ ਕੇ ਤੈਨੂੰ ਕਹੇਗੀ ਮੇਰੇ ਨਾਲ ਵਿਆਹ ਕਰ ਲੈ ਵੀਰਾ। ਵੀਰਾ? ਵਿਆਹ ਤੋਂ ਪਹਿਲੇ ਸਾਰੇ ਭੈਣ ਭਰਾ ਹੀ ਹੁੰਦੇ ਨੇ। ਹਾਂ ਹਾਂ, ਇਦਾਂ ਹੀ ਹੁੰਦਾ। ਅੱਛਾ ਬਾਬਾ, ਬੜਾ ਉੱਚੀਆਂ ਸ਼ਾਨਾਂ ਵਾਲਾ ਹੀ, ਬੜੇ ਵੱਡੇ ਲੋਕ, ਵੱਡੇ ਅਜ਼ੀਮ, ਲਾਟਾਂ ਨਿਕਲਦੀਆਂ ਮੂੰਹ 'ਚ, ਨੂਰਾਨੀ ਚਿਹਰਾ। ਅੱਛਾ, ਹਨੇਰਾ ਕਰਕੇ ਬਹਿੰਦਾ ਉਜਰੇ 'ਚ? ਹਨੇਰੀ 'ਚ ਤਵੀਜ਼ ਲੈਣ ਚ ਸ਼ਰਾਬ ਪੀਤੀ ਆ ਤੂੰ? ਸ਼ਰਾਬ ਤੇਰੇ ਮੂੰਹ ਚੋ ਸ਼ਰਾਬ ਦੀ ਬੋਲ ਨਹੀਂ ਆ। ਤੈਨੂੰ ਕੀ ਤਕਲੀਫ ਹੈ? ਤੂੰ ਗੱਲਾਂ ਕਰਨੀਆਂ ਨੇ ਕਿ ਚੁੰਮੀਆਂ ਲੈਣੀਆਂ ਨੇ? ਤੂੰ ਹੁਣ ਜੱਟ ਦੀਆਂ ਚੁੰਮੀਆਂ ਲਏਗਾ? ਭਾਈ ਜੱਟ ਘੁਰਾਇਆ ਬਾਅਦ ਆ, ਜਦੋਂ ਤੇਰਾ ਵਿਆਹ ਹੋਈਏ ਨਾ, ਤਵੀਜ਼ ਮੈਨੂੰ ਦੇ ਦੀ ਜਾ। ਤੈਨੂੰ ਦੇ ਦਿਆਂਗੇ ਤਵੀਜ਼? ਸਾਡੇ ਕਿਸ ਕੰਮ ਦਾ ਯਾਰ? ਯਾਰ ਹੋਵੇਗਾ ਤੇਰੇ ਬੰਦਾ ਹੈ? ਕਿਹੜੇ ਘਰ? ਮੈਂ ਵੀ ਤੈਨੂੰ ਅੱਧਾ ਪਿਆਵਾਂਗਾ ਛਾਪਰ ਵਾਲਾ। ਗੱਲੀ ਸਾਡੇ ਪਿੰਡ 'ਚ ਛਾਪਰ ਵਾਲਾ ਅੱਧਾ, ਓਏ ਹੋ ਮਜ਼ੇ ਆ ਜਾਂਦੇ ਆ। ਕੋਈ ਗੱਲ ਨਹੀਂ, ਠੀਕ ਆ, ਤੇ ਮੈਂ ਹੁਣ ਤਵੀਜ਼ ਤੇਰੇ ਕੋਲ ਲੈਣਾ। ਓਏ ਮੈਂ ਤਵੀਜ਼ ਤੈਨੂੰ ਦੇ ਰਿਹਾ ਆ, ਮੈਂ ਪਹਿਲੇ ਬਾਬਾ ਉੱਚੀਆਂ ਸ਼ਾਨਾਂ ਵਾਲੇ ਆ, ਕਰਿਸ਼ਮਾ ਵਖਾਣਾ ਹੀ ਸਾਨੂੰ। ਅੱਛਾ ਗੱਲ ਸੁਣ, ਹੁਣ ਉਹ ਫ੍ਰਿਜ ਕਿੰਨੇ ਸਾਫ਼ ਕਰਨੀ ਆ? ਜੋ ਤੂੰ ਫ੍ਰਿਜ ਨਾਲ ਕਰਤਾ ਹੁਣ ਉਹਨੂੰ ਗੁਸਲਖਾਨਾ ਹੀ ਸਮਝ। ਅੱਛਾ ਪਿੱਛੋਂ ਸੋਚ ਕੱਢ ਲਓ, ਇਹ ਨਾ ਹੋਵੇ ਮੈਂ ਜਿਹੜੇ ਕੰਮ ਗਿਆ ਹੋਵਾਂ ਉਹ ਕੰਮ ਵੀ ਵਿੱਚ ਰਹੀਏ ਤੇ ਮੈਂ ਵੀ ਵਿੱਚ ਰਹਿ ਜਾ। ਹੈਂ? ਅੱਛਾ, ਓਏ ਤਵੀਤ ਤੇ ਪਾ ਲਿਆ। ਉੱਚੀਆਂ ਸ਼ਾਨਾਂ ਵਾਲਿਆ, ਉਹ ਏਡੀ ਛੇਤੀ ਕਰਿਸ਼ਮਾ ਵਖਾ। ਵਾਹ ਬਾਬਾ, ਉੱਚੀਆਂ ਸ਼ਾਨਾਂ ਵਾਲਿਆ ਤੇ ਪੁੱਠੀਆਂ ਸਮਝਾਂ ਵਾਲਿਆ।
पैसे पूरे लेने तो सौदा अद्धा करता ही है। मैं दंद भांदने ने आ गए तेन गलत फहमी हो गई है, मैं इस तरह का नहीं है भैन मेरिया। बाबा बेवकूफ आदमी है वे राज ना। खराजात डबल ने नाले मेकअप का समान लिया के दियो नाले ब्लेड लिया के दियो। मैं इस तरह चौधरी बिल्ली पवाने मजा आएगा जी। मुंशी तेन मैं किन्नी दफा क्या मेरे सामने ना आया कर। क्यों ना सामने आव, मैं ताड़ी कनीज हां। इस टाइम ते मेनू मालकन लगन दई। मालकन कटा लग रही है, दिल ते मेरा कट है एक कार छड़ के किते दूर चली जावा। क्यों इथे की तकलीफ है जनाब? इथे खुश कदम है खैर होया की इथे मेरे नाल सीधे मुंह गल ही कोई नहीं करदा। होर ते होर मेरा अपना खावन नहीं मेनू बुलांदा। खावन नहीं बुलांदा? नहीं है किथे बगैरत। ओ मैनू दस मैं ओए बाहर निकल ओए केड़ा खावन दे तेरा। तू तू मैं मेरी शादी ताडे नाल होई है। शादी होई है? हां जी निकाह होया है। मैनू रेशम पता नहीं की गल है भूल जाना मैनू ते टीका लगदा ना मैनू याद नहीं रहंदा। रेशम इस से पहले कि मैं बहुत खराब ते बहुत पागल हो गया हां जी मैनू ठीक कर दे। सच्ची मुच्ची जानी ना उमर ते एनु अपने दिलो दिमाग चो कर दे। अमर सिर्फ मेरा गुलाम है, उन्हें मेरे इशारे से चलना सीखे है। जो ओदी चाल बदलने की कोशिश की मैं तेनू भी मार देगा ते अमर भी जिंदा नहीं छड़ांगा। नहीं छड़ांगा उन्हें मैं जिंदा। अमर नु ते मैं ताडे इशारे तो आजाद करा के रवा। ओए आजा चौधरी बिल्ली, ओए तेनू तवीत दा कमाल वहाइए। तू बहुत आना के नहीं आना? मैं की करना पे यार, तू हर वेले बिस्ती करता रहने। हुण तू मेरी बिस्ती की थी, मैं तेनु कहना कुछ नहीं, तेरे गल च तवीज मारने। नशे ने तेरी मत मारती है। मेरी तो नशे ने मत मारी है, मैं तवीत पाया जेड़े सौदे ने आना तेरी मत मार देनी। तू कदे नहीं डुब के मर जो भी बगैर। यार तूरे को मरन का भी कोई तरीका? डुब के मर जो यार। तुम अंब ठंडे करने की किदा टप रखिया? केड़े टप च अंब ठंडे कर लेने? वो चिट्टा जा टप जड़ा पिया मैं ओदे च अंब पाए आ, उतो पानी छड़े अंब विच ही फस गए। ते सही है ओ बेवकूफ, ओदे च हाथ पा के अंब नहीं कटी दे। हाथ किदा? मुंह पा के चूपी दे। कमिटमेंट हो गई। अच्छा मेनू दे रखी है।
ਆ ਗੱਲ ਚ ਪਾਣਾ ਨਹੀਂ ਡਾਂਗ ਤੇ ਪਾ ਕੇ ਫਿਰਨਾ ਹੈ ਉਹ ਗੱਲ ਚ ਪਾਣਾ ਯਾਰ ਹੋਰ ਕਿਤੇ ਪਾਣਾ ਯਾਰ ਪੁੱਛਿਆ ਕੋ ਚੁੱਪਤਾ ਕਰਨ ਦਿਆ ਤੂੰ ਗੱਲ ਕਿਹੜੀ ਗੱਲ ਹੈ ਬਾਬਾ ਜੀ ਆ ਮੈਂ ਤਬੀਤ ਗੱਲ ਚ ਪਾਣ ਲੱਗਾ ਕ੍ਰਿਸ਼ਮਾ ਕਪੂਰ ਹੀ ਕਰ ਦੋ ਬਸ ਆਈ ਕ੍ਰਿਸ਼ਮਾ ਕਪੂਰ ਨੇ ਕੱਲੀ ਤੇ ਸ਼ਕਤੀ ਕਪੂਰ ਤੇ ਕੱਲੇ ਹੀ ਕੱਲੇ ਸਾਡੇ ਵੱਲੋਂ ਕ੍ਰਿਸ਼ਮਾ ਕਪੂਰ ਕੱਲੇ ਸ਼ਕਤੀ ਕਪੂਰ ਕੱਲੇ ਅਸੀਂ ਪੇਂਡੂ ਬੰਦੇ ਆ ਸਾਨੂੰ ਕੋਈ ਲੱਥੀ ਚਲੀ ਨਹੀਂ ਚਲੋ ਫਿਰ ਤੈਨੂੰ ਸ਼ਕਤੀ ਮਿਲੇ ਬਾਬਾ ਜੀ ਬਾ ਮੈਂ ਸੰਗੀ ਮਰਮਰ ਲਵਾ ਦੇਣਾ ਤੁਹਾਡੇ ਮਜ਼ਾਰ ਤੇ ਚੰਗਾ ਜਿਹਾ ਸ਼ਤਾਬ ਭੇਜਣਾ ਆ ਪਾ ਲਿਆ मेरे खिलाफ है बगैरता पैसे मेरे को लेके सौदा ओनू घर दई ਸਾਡੇ ਮੁਰਸ਼ਦਾਂ ਨੂੰ ਕੁਛ ਨਾ ਕੀ ਮੈਂ ਤੇਰੇ ਮੁਰਸ਼ਦ ਤੇ ਗਰਮ ਪਾਣੀ ਸੁੱਟ ਦੇਣਾ ਜਾ ਕੇ ਆਏ ਉਹਨਾਂ ਦਾ ਪਿੰਡਾ ਸੜ ਜਾਏਗਾ ਮੈਂ ਨਾ ਪੇਂ ਤੁਸੀਂ ਮੈਂ ਕਰ ਰਹੀ ਹਾਂ ਅਗਰਸੇ ਮੇਰਾ ਤਵੀਤ ਵਾਪਸ ਕਰ ਮੈਂ ਵੀ ਤਵੀਤ ਵਾਪਸ ਕਰ ਮੇਰਾ ਤਵੀਤ ਮੋੜ ਮੈਂ ਕੁੰਡਾ ਗਿਰਦੀ ਤੇ ਉਤਰਾਵਾਂਗਾ ਉੱਚੀਆਂ ਸ਼ਾਨਾਂ ਵਾਲੀ ਸਰਕਾਰ ਨੇ ਦਿੱਤਾ ਮੈਨੂੰ ਓਏ ਉੱਚੀਆਂ ਸ਼ਾਨਾਂ ਵਾਲੀ ਬਗੈਰਤ ਸਰਕਾਰ ਬਸ ਆਏ ਖਬਰਦਾਰ ਸਾਡੇ ਮੁਰਸ਼ਦਾਂ ਨੂੰ ਕੁਛ ਕਿਹਾ ਦੇ ਯਾਰ ਇੱਕ ਨਜ਼ਰ ਦੇਖ ਤੋ ਲੈਨੇ ਦੋ ਗੱਲ ਸੁਣੀ ਯਾਰ ਚੌਧਰੀ ਬਿੱਲੀ ਬਿੱਲਾ ਯਾਰ ਤੈਨੂੰ ਮੈਂ ਕਿੱਦਾਂ ਯਕੀਨ ਦਵਾਵਾਂ ਤੇਰੇ ਤੇ ਯਾਰ ਹੁਣ ਆਈ ਵਿਲ ਜਸਟ ਯੂ ਇਨਟੂ ਵਨ ਟੱਚ ਮੀ ਓਨਲੀ ਹੈ ਵਨ ਮੀਨ ਟੂ ਟੱਚ ਇਨਟੂ ਯੂ ਓਨਲੀ ਕੋਈ ਹੈ ਯਾਰ ਕਰ ਕਿਉਂ ਤੇਰੀਆਂ ਭਤੀਜੀਆਂ ਬਰਾਬਰ ਪਹਿਲੇ ਦੱਸਣਾ ਸਹੀ ਲਾਂਤੀਆ ਉਹਨੂੰ ਧੀ ਬਣਾ ਲਿਆ ਹੀ ਹੈ ਨਿਕਲ ਜਾ ਵਾਹ ਵਾਹ ਬਾਬਾ ਨਿਯਮ ਮੁਦਾ ਸਰਕਾਰ ਵਾਹ ਕਿਆ ਚੀਜ਼ ਭੇਜੀ ਆ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਮੈਨੂੰ ਗੌਰ ਨਾਲ ਵੇਖ ਤੇ ਲੈਣ ਦਿਓ ਵਾਹ ਓਏ ਮੇਰੇ ਮਾਲਕਾ ਅਸੀਂ ਪੇਂਡੂ ਬੰਦੇ ਪਹਿਲੀ ਵਾਰੀ ਏਦਾਂ ਦੀਆਂ ਚੀਜ਼ ਦੇਖਣ ਦੇ ਆ ਨਹੀਂ ਤੇ ਸਾਡੀਆਂ ਜਨਾਨੀਆਂ ਕੋਈ ਕਾਣੀ ਕੋਈ ਬੋਲੀ ਕੋਈ ਲੰਗੜੀ ਕੋਈ ਲੂਲੀ ਵਾਹ ਮੇਰਿਆ ਮਾਲਕਾ ਦੇਖੀਏ ਮੈਂ ਦੇਖਣ ਡਿਆ ਜੀ ਮੈਂ ਮਰਨ ਡਿਆ ਆਇਓ ਮੇਰਿਆ ਮਾਲਕਾ ਮੈਂ ਨਹੀਂ ਕਮਾ ਇਹ ਪਿੰਡੂਆਂ ਦੇ ਸ਼ਹਿਰ ਜਾ ਕੇ ਟਰੈਕਟਰ ਤੋਂ ਵਿਕ ਜਾਂਦੇ ਆ ਚੀਜ਼ਾਂ ਹੀ ਇਹੋ ਜਿਹੀਆਂ ਮੇਰੀ ਬਾਤ ਸੁਣੀਏ ਮੈਂ ਨਾ ਰੇਸ਼ਮ ਕੀ ਸਹੇਲੀ ਹੂੰ ਮੁਝੇ ਰੇਸ਼ਮ ਸੇ ਮਿਲਵਾ ਦੇ ਰੇਸ਼ਮ ਸੇ ਬੈਠੋ ਤੁਸੀਂ ਬੈਠੋ ਆਇਓ ਉਹ ਮੇਰਿਆ ਮਾਲਕਾ ਕਿੰਨੀ ਸੋਹਣੀ ਆ ਹਾਂਜੀ ਬੜੇ ਸੋਹਣੇ ਕੱਪੜੇ ਪਾਏ ਆ ਤੈਨੂੰ ਚੁਗਰਾਣੀ ਬਣਾਣਾ ਅੱਛਾ ਉਹ ਕੀ ਹੁੰਦੀ ਹੈ ਪਿੰਡ ਲੈ ਕੇ ਜਾਣਾ ਪਿੰਡ ਅੱਛਾ ਹਾਂ ਤੈਨੂੰ ਪਤਾ ਹੀ ਨਹੀਂ ਅਸੀਂ ਪਿੰਡੂ ਬੰਦੇ ਆ ਅੱਛਾ ਆ ਇੱਥੇ ਹੀ ਤੂੰ ਕੱਪੜੇ ਕੱਪੜੇ ਪਾਏ ਸਮਾਰਟ ਬਣੀ ਆ ਹਾਂਜੀ ਮੈਂ ਤੇ ਕਮੇਟੀਆਂ ਪਾ ਪਾ ਬੇੜਾ ਕਰ ਕਰ ਦੇਣਾ ਸਾਨੂੰ ਪਿੰਡੂਆਂ ਨੂੰ ਕੋਈ ਚੀਜ਼ ਲੱਭ ਜੇ ਅਸੀਂ ਤੇ ਡੈੱਕ ਦੇ ਜਿਹੜੇ ਵਾਲੀਅਮ ਆ ਨਾ ਉਹ ਖਰਾਬ ਕਰ ਦਿੰਦੇ ਆ ਅੱਛਾ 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 ਚੀਜ਼ ਦੇਖੀ ਨਹੀਂ ਹੁੰਦੀ ਨਾ ਪਹਿਲੀ ਦਫਾ ਦੇਖਦੇ ਹੋ ਆਪ ਪਿੰਡੂ ਉਹ ਨਾ ਪਿੰਡੂ ਹਾਂ ਪਿੰਡੂ ਆਈ ਜੀ ਹਾਂਜੀ ਤੇ ਪਿੰਡੂ ਕੰਮ ਨਹੀਂ ਆਂਦਾ ਪਿੰਡੂ ਹੱਲ ਬੰਦਾ ਜ਼ਮੀਨ ਦਾ ਚੀਨਾ ਚੀਰ ਕੇ ਗੰਦਮ ਬੰਦਾ ਉਹ ਤੁਸੀਂ ਖਾਂਦੇ ਹੋ ਹਾਂ ਤੋ ਆਪ ਹੀ ਤੋ ਖਾਤੇ ਹੋ ਨਾ ਅੱਛਾ ਹਾਂ ਗੱਲਾਂ ਬੜੀਆਂ ਕਰਨੀਆਂ ਤੈਨੂੰ ਤੋ ਕੀ ਨਹੀਂ ਕਰੂੰ ਤੈਨੂੰ ਪਤਾ ਨਹੀਂ ਮੇਰਾ ਤੂੰ ਕੀ ਕਰ ਲੋਗੇ ਤੈਨੂੰ ਲੈ ਜਾਣਾ ਮੈਂ ਪਿੰਡ ਤੋ ਕੀ ਕਰ ਲੋਗੇ ਵਿਆਹ ਕਰਨਾ 35 ਮੱਝਾਂ ਤੇ ਇੱਕ ਸੰਡਾ ਦੇਣਾ ਜੇ ਚ ਹਾਂ ਦਾਦ ਕਿਸ ਸੰਡਾ ਆ ਗਿਆ ਜੀ ਕਹਿੰਦੇ ਮੈਨੂੰ ਅੱਲਾ ਦੀ ਜ਼ਮੀਨ ਤੋਂ ਮਿਲੀ ਖਬਰਦਾਰ ਇੱਧਰ ਨਾ ਹੀ ਬਾਬੇ ਨੇ ਭੇਜੀ ਆ ਮੁਰਸ਼ਦਾਂ ਕੋਲ ਚਲਾ ਜਾ ਕਿਹੜਾ ਮੁਰਸ਼ਦ ਬਾਬਾ ਮੀਆਂ ਮੂਦਾ ਸਰਕਾਰ ਕੱਚਾ ਚੇਤ ਰਾਮ ਰੋਡ ਵਾਲੇ ਉਹਨਾਂ ਕੋਲ ਬੜਾ ਸਟਾਕ ਆ ਜਾ ਅੱਲਾ ਆ ਤਵੀਜ ਦੇ ਜਰੀ ਆਈ ਆ ਹਾਂ ਮੈਂ ਵਿਆਹ ਕਰਨਾ ਇਹਦੇ ਨਾਲ ਕਿੱਡੀ ਮਸੂਮ ਆ ਸ਼ਕਲੋਂ ਮਸੂਮ ਲੱਗਦੀ ਆ ਹੈ ਬੜੀ ਦੇ ਮੈਂ ਕਿਹਾ ਅਸਲਾਮ ਅਲੈਕੁਮ ਬਰਸਾਨ ਕਾਲੇ ਆਪ ਕੀ ਮੈਂ ਠੀਕ ਹੂੰ ਆਪ
मुझे बड़ी आपकी आवाज कितनी प्यारी है। आज जी लड़कियाँ होती है ना वो होती है अपने रेलवे स्टेशन पर। अच्छा जी क्या नाम उसमें कराची से आने वाली लाल पिंडी को जाने वाली तेज आजाद आवाम एक्सप्रेस 2 घंटे लेट है, पटरी पर संडा आ गया। मेरी भुला वाली कुड़ती आ कौन है खजल खराब और क्यों झूठ बोलनी है आ तेरी कदी चुम्मी लीती मैं सवेरे लीती। अच्छा फिर तेन शौक होना कोई अल्लाह का शुक्र कर तू चाइना नु दुआवा दे जिदी वजह तू तेरा रंग रूप निकल आया। चाइना ने चीजा भेजिया कोई रंग रूप तेरा निकल आया अब बड़ी बेवकूफा चिड़िया घर गई। अच्छा सूर दे पिंजरे दे बाहर खलो के कह लगी जानू घबराना ना कल तुहाडी जमानत हो जाएगी। ए भी कल मर जाना चिड़िया घर गया सी। अच्छा बांदरी दे पिंजरे अगे खलो के कह दिया सी तेनू मना किया सी ना अम्मी खुले गले ना पाया कर फड़ी गई है ना। ए पिंजरे दे अंदर तू से मैं नहीं तेरी मां सी। मां तक ना जाई तेनू मेरा पता नहीं है। चल पता नहीं की जा काम कर जा के। अरे मां धोती बन के गली चों जी सौण वाले नेरी आ जाए ना धोती दा पता ना मंजी दा पता हां ना तेरा पता पता मर जाए बीमारी का ना तेरा कोई अता पता। चल जा काम कर संडे दी पुशल फड़ के सारा जबर छप्पड़ पार कर दियो। तेरा भी मेनू पता अपने खौंद ना बैठी जावे ते हां पिछले भाई किलो अमरूद फड़ के खाई जान ली। अच्छा खाउन दी नजर पई उन्हें क्या अमरूद किने दिता कहंदी अल्लाह ने दिता उन्हें मुड़ के वेख्या ते पिछे अल्लाह दिता। भावे अल्लाह दिता होवे ते भावे मियां मुदा होवे तेनू की तकलीफ है। देखिए मेरी बात सुने मुझे रेशम से मिला दे कब से बैठी हुई मैं आपकी बकवास बातें सुन रही हूं। ऐसा भी यार कुड़ियां ऐसा भी कुड़ियां डाइवर्ज होंदियां डाइवर्ज होंदियां। सुन ले मर्दी ना जा पैसे इस गल दी लैनी है तू और असि तेरे को अलग मरासी। अच्छा शाही शाही नहीं है ये एनी वर्ड है वर्ड है एदा दिया कुड़िया एदा दिया कुड़िया हो दिया डाइवोर्स आप पेरा आ गया जिन्हें जिन्हें चर्च पीनी है पीछे आ गया। तजर्बे का मर जाने तुसी ते उंजी डांग दे सारे टुरे फिरदे हो। आही जिमीदार आ ते सानू गवर्नमेंट ने डांग दित्ती आ सारे खानदान नूं ओए उस ते खुराकां लिखियां ही इहने सुबह दोपहर शाम रात को सोते वक्त देख ला तू डॉक्टर नहीं दी लगती। चल मैं चल जा और तू भी चल जा जा काम कर जा के पेंडू जाहिर एडे तू फैशन कीते आ हालात तेरे तेरे मर जाना पिछो शक्कर गड़िया दे की हो गया मैं शकलगढ़ देखना सी के हो जाए पहले पूरा लाहौर ते देख ले लाहौर अपना। देखिए मेरी बात सुने मैं कब से बैठी हूँ यहाँ पे मुझे रेशम से मिलवा दे मिला दे मिला हम मिला हुआ मिला
अगो खिचने पै गए पिछो तिगने पै गए अपना की नौ है तेरा जी नौ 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 क्या नौ दस ग्यारह और तेनू नौ दा नहीं पता नहीं पता ना ओहो इस दिन का मतलब है व्हाट यूज नाउ आ बड़ा पढ़िया लिखिया अच्छा इदी मां ने मास्टर कीता ही मास्टर आजम मोटरला आया बड़ी बात है बड़ी गल है फिर एदी मां ना मेरी मां ने चिंद लाई अच्छा उन्हें फिर हेडमास्टर कीता मेरी मां भी बड़ी जालम और थी मैं हेडमास्टर जो यहां अच्छा पहले ले जो हां हां मैं क्या हां जी की नाम है जी मेरा नाम दरअसल है सुगरा सुगरा जी कपड़े डिफेंस ले पाया ना पतों की अला रखिया वो इसलिए रखा है कि कुछ चेंज भी तो होना चाहिए ना हाँ तू चेंज देंगी मेनू पता तू कुड़ी आई है ना जड़ी इस काम च तू कोई चेंज दे हाँ। अपना चेंज देगी फिर हेलो सुगरा नहीं मैं आपकी बात सुन नहीं रही जान इसे सुन ले ना कुछ नहीं वो पेंडू है ना आप बड़े अच्छे इंसान हो सुगरा हाँ जी आप फिर कुछ चेंज देंगे आप चाहे बदतमीजी मत करो अच्छा बच्चे बच्चे बात क्या करो मुझसे अच्छा मुझे गुस्सा मत दिलाना नहीं तो तू चेंज दे देगी चेंज सौ रुपए का चेंज दे ऐसे चेंज दिता है सारी बांह चोक है इधर आ गई जी नहीं ये मेरे टेलर ने चेंज दिया टेलर ने ये चलो कुछ भी है सुगरा अपना उत्ते आ यार अंब चूप ले ठंडे ठंडे हो गए ठंडे पानी फुहारा लगा बीच नहीं इसका कसूर भी है ना पेंडू है उसने पहली दफा देखी ना ऐसी चीज इसलिए उसे पता नहीं था मेनू दस दो मैं गलत जगह ते हम पा बैठा मेनू दस दो मैं बड़े माय गॉड मेरा ख्याल है दो वक्त तो बसा चल पईयां ने ए चौरी नीफता कुकड़े ए जनाब तुसी कौन हो मैं दूध बेचनी हां अच्छा दूध की भाए ए 16 17 रुपए किलो ए ते हो गया ना पठे खान वाली मजा दे दूध दा भा हां ए जेड़ियां मजा चौकर खांदियां उन्हां दा भी दसो ना ओ जाके अपनी बेबे नु पूछ नहीं उन्हें बकरियां रखियां बकरियां ए जनाब चक्कर की आकर गए ना सानू भी तो दसो हां मैं सलाफ खतरा हां या मुझे ਨਾਲ ਪਿਆਰ ਕਰ ਲਈ ਪਤਾ ਨਹੀਂ ਐ ਹੋਈ ਕਹਿੰਦੇ ਆ ਅਲੋਹਾ ਮੇਰੇ ਨਾ ਗੁਰਗੇਲ ਨਾਲ ਵਿਆਹ ਨਾ ਕਰੀ ਕਿਉਂ ਇਹ ਅਮਰੀਕਾ ਰਹਿੰਦਾ ਅਮਰੀਕਾ ਚ ਵਿਆਹ ਕਰਾਉਂਦਾ ਕੀ ਫਾਇਦਾ ਕਿਉਂ ਅਮਰੀਕਾ ਕੀ ਐ ਅਮਰੀਕਾ ਬਰਫਬਾਰੀ ਹੁੰਦੀ ਹੈ ਤਿੰਨ ਤਿੰਨ ਮਹੀਨੇ ਪੈਪਾ ਚ ਪਾਣੀ ਜੰਮਿਆ ਰਹਿੰਦਾ ਓ ਯਾਰ ਉਹ ਤਾਂ ਕਿਤੇ ਸੂਰਜ ਨਿਕਲੇ ਪੈਪਾ ਨੂੰ ਸੇਕ ਪਹੁੰਚੇ ਫਿਰ ਕਿਤੇ ਬੰਦਾ ਮੂੰਹ ਧੋਂਦਾ ਇਹ ਸਾਡਾ ਸੋਹਣਾ ਪਾਕਿਸਤਾਨ ਟੂਟੀ ਬੰਦ ਕਰਕੇ ਉੱਤੇ ਇੱਟ ਵੀ ਰੱਖੋ ਫਿਰ ਵੀ ਕਤਰਾ ਕਤਰਾ छुरी फेर छड़नी ए जनाब मामूली कुकड़ नहीं तुहानू नहीं इस गल का पता ए जनाब तुसी मेरे नाल व्याह क्यों नहीं करदे तेरे नाल व्याह नहीं मैं करना की मतलब मेरे नाल व्याह क्यों नहीं करना मैं छेती सौ जाना ਉਹਦੀ ਬਤਲੀ ਨਾ ਕਰੀ ਸਮਝ ਆਈ ਹੋ
चौरी नहीं इफ्दा को करे मैं तो दस संडे मैं तेरी पहन हाँ दस कुकड़ दी कोई पहन नहीं हुंदी तेरी ते हुंदी है ना कि नहीं ए चौरी नीफ दी गल नहीं हो रही ए चौरी नीफ दे कुकड़ दी गल हो रही वे बाऊ इने कुकड़ ते छुरी फेर दा लेनो भी छुरी फेर दे कुकड़ ते छुरी नहीं फेरी दी कुकड़ हराम हुंदा ते जा के मां नु दस मेनू की दसन दे है मैं ते ना कोई ब्याह शादी करना हर गल मैं मां नु क्यों दसा भाई मेरी गल ही नहीं हो रही की गल नहीं हो रही ए चौरी नीफ दे कुकड़ दी गल हो रही लगदा जुतियां खाड़ियां ने जा मैं नहीं तेरे नाल ब्याह करना ए चौरी नीफ दा कुकड़े मैं इहदा बड़ा ख्याल रखना क्या ए जनाब जदों ए रूड़ियां च मुंह मारदा ए गंद नूं मुंह मारदा मैं फिर इहदा बड़ा बाद च ख्याल रखना लोटे च डिटॉल पा के धोना इहनूं की चमला मारन डे है चल जा मैं नहीं ब्याह व्यूं करना फर्ज करो तुहाडा मेरा ब्याह होवे किन्ना मजा आएगा किन्नू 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 किन्ना पागल है गुवांडियां नूं मैरी देता ब्याह कर चलो तेरा मेरा ब्याह हो गया ते असि हनीमून किथे मनावांगे हनीमून दी फिकर ना कर हनीमून असि दुनिया तो वखरा लराला की मतलब जंगल च जंगल विच ते जे जंगल विच शेर आ गया ते फिर ओ मनाएगा मैं देखांगा फिर तू निकल जा शेर आ गया शेर अगे बंदा जिद लाउंदा चंगा नहीं लगदा शेर अगे ए अमरीका की कीता कि अमरीका ने क्यों अमरीका दे पीछे पै पागला अमरीका ने आइसक्रीम आजाद कीती है लो अमरीका ने आइसक्रीम आजाद कीती ते असि नहीं आजाद कीता की तीले वाला गोला ओ तेरी तरक्की ते लानत बगैर था ए चौरी नहीं फदा कुकड़े ए की आंडे देंदा ए आंडे देंदा नहीं क्या ए आंडे खांदा माय गॉड ए मामूली कुकड़ नहीं जनाब एदियां वैरायटियां बड़ियां की वैरायटियां होए एदियां वैरायटियां तू इथों जाके खा एदियां वैरायटियां फिर पता लगना ओके ओके तुम मुझको पागल लगता है पागल लगता ए अमेरिका तो आया है ए अमेरिका तो आया आओ कुछ पूछना है तो पूछ ले अच्छा जनाब आहो ए अमेरिका दी कोई गल ही जनाब सुना दियो ओ माय गॉड की होया लठा बोतियां ने ए जनाब मेरी गल सुन ले ना मेनू हां ए भुलना भला क्यों चाचे नीफ नू मैं जानना ओदा चूचा बेवकूफ आदमी ए जनाब तुसी एक गल दसो यस ए तुसी भी जम्मे ही हो जम ओह नो आई एम उगिया उगिया यस याद रख फिर जेड़ी चीज भी उगदी है ओनू पानी चौधरियां दे टुबल तो लगदा डोंट वरी साडे अपने खून है खूज बोका डिगे गड़ोम दी आवाज आउंदी साडे कोल 12 टिंडा ते इक टगा 12 टिंडा इक टगा यस तू ओदी पैदावार है ਕੀ ਮੇਰਾ ਮਾਮਾ ਲੱਗਣਾ ਹੈ ਉਹ ਮੈਨੂੰ ਦੱਸੀ ਜਾਣਾ ਚੌਰੀ ਨਹੀਂ ਉਹਨੂੰ ਤੇ ਤੂੰ ਬੜਾ ਸਿਆਣਾ ਬਣਨਾ ਸਵਾਲ ਦਾ ਜਵਾਬ ਦੇ ਪੁੱਛੋ ਇਹ ਜਦੋਂ ਮਾਮਾ ਦੇ ਘਰ ਔਲਾਦ ਹੋਣ ਵਾਲੀ ਹੁੰਦੀ ਹੈ ਹਾਂ ਮਾਮਾ ਸੋਹਣੀਆਂ ਸੋਹਣੀਆਂ ਫੋਟੋਆਂ ਕਿਉਂ ਵੇਖਦੀ ਹੈ ਇਸ ਵਾਸਤੇ ਕਿ ਬੱਚਾ ਸੋਹਣਾ ਪੈਦਾ ਹੋਵੇ ਤੇਰੀ ਬੇਬੇ ਕੀ ਇੰਜਨ ਖੁੱਲਾ ਵੇਖਦੀ ਰਹੀ ਹੈ ਤੇ ਤੂੰ ਬੜਾ ਅਫਰਾ ਤਫਰੀ ਚ ਪੈਦਾ ਹੋਇਆ ਤੇਰੇ ਯਾਰੀ ਬਾਹਰੋਂ ਕੋਈ ਬੈਲ ਦੇ ਜਾਂਦਾ ਸੀ ਕੋ ਕਿਧਰ ਮੈਂ ਬੈਲ ਲਾ ਪਾ ਸ਼ਾਲਾ ਵਿਆਹ ਕੋ ਪਾਗਲ ਲੱਗਦਾ ਹੈ ਚੌਰੀ ਨਹੀਂ ਤਾਂ ਕੁੱਕੜ ਪਾਗਲ ਹੈ ਇਹ ਆ ਵੀ ਪਾਗਲ ਹੈ ਕਾਲੂ ਵਾਟ ਤੁਮ ਸ਼ਾਦੀ ਕਰ ਵਾਟ ਇਜ਼ ਦਿਸ ਵਾਟ ਇਜ਼ ਦਿਸ ਅਜਾ ਪਿਛੇ ਜਾ ਪਿਛੇ ਜਾ ਇਹ ਕੀ ਹੈ ਸ਼ਾਂਟਾ ਇਹ ਕਿਨੇ ਕੀ ਹੈ ਕਿਨੇ ਕੀ ਮਾਈ ਗੋਡ ਇਹ ਮਾਈ ਗੋਡ ਇਹ ਕਿਨੇ ਕੀ ਹੈ ਤੇ ਤੇ ਬਚੀ ਹੈ ਕਿਨੇ ਕੀ ਪਿਛੇ ਪਿਛੇ ਜਾ ਆਈ ਡੋਨਟ ਨੋ ਕਿਨੇ ਕੀ ਹੈ ਟੇਣੀਆਂ ਖਾਇਆ ਕਰੋ ਪੱਤੇ ਖਾਇਆ ਕਰੋ ਪੱਤੇ ਤੂੰ ਛੱਡਦਾ ਹੀ ਨਹੀਂ ਲੇਕਿਨ ਇਹ ਕਿਹਾ ਇਹਨੇ ਕਿਹਾ ਤੂੰ ਕਿਹਾ ਉਹਨੇ ਆਖਿਆ ਤੂੰ ਕਿਉਂ ਨਹੀਂ ਕਿਹਾ ਟੇਣੀਆਂ ਖਾਇਆ ਕਰੋ ਪੱਤੇ ਖਾਇਆ ਕਰੋ ਦੋਸ਼ ਲਾਣਾ ਛੱਡ ਦਿਓ ਕਿਉਂ ਉਹ ਮੈਂ ਖਾਣਾ ਹਾਂ ਸਾਨੂੰ ਕੀ ਹਾਂ ਨਮਾ ਭਈਆ ਨਮਾ ਭਈਆ ਅੱਜ ਦਿਲ ਨਹੀਂ ਕਰਨ ਡਿਆ ਮੈਂ ਸ਼ਾਇਰ ਨਹੀਂ ਹਾਂ ਕਿਹਨੇ ਕਿਹਾ ਮੇਰੀ ਸ਼ਾਇਰੀ ਦਾ ਨਾਮ ਹੈ ਇਕਨੇ ਕਿਹਾ ਕਿਨੇ ਕਿਤਾ ਸੈਵਨ ਅਪੀਤੀ ਮੇਰੀ ਸ਼ਾਇਰੀ ਦਾ ਨਾਮ ਹੈ ਅਸੀਂ ਕੀ ਹਾਂ ਅਸੀਂ ਪਤਾ ਉਹਨਾਂ ਨੂੰ ਅਸੀਂ ਕੀ ਹਾਂ ਮੇਰੀ ਸ਼ਾਇਰੀ ਦਾ ਨਾਮ ਹੈ ਮੈਂ ਤੁਹਾਡੇ ਘਰ ਗਿਆ ਸਾਂ ਜ਼ਾਹਿਰ ਗੱਲ ਸਵਾਰੀਆਂ ਸਾਡੀਆਂ ਸਨ ਸ਼ੇਰਾਂ ਤੇ ਕੀਤਾ
ਆਸਾਂ ਦੀ ਘੁੰਮਣਘੇਰੀ ਵਿੱਚ ਅਸੀਂ ਵਕਤ ਗੁਜ਼ਾਰੀ ਜਾਂਦੇ ਹਾਂ, ਚੰਗੀਆਂ ਪਲੀਆਂ ਸੜਕਾਂ ਤੇ ਅਸੀਂ ਲਿੱਧ ਖਿਲਾਰੀ ਜਾਂਦੇ ਹਾਂ। ਇਹ ਕਿਹਨੇ ਕਿਹਾ? ਤੇਰੇ ਪਿਓ ਨੇ ਕਿਹਾ। ਕਿਹਨੇ ਕਿਹਾ? ਕਿਹਨੇ ਕਿਹਾ? ਆਸਾਂ ਦੀ ਘੁੰਮਣਘੇਰੀ ਵਿੱਚ ਅਸੀਂ ਵਕਤ ਗੁਜ਼ਾਰੀ ਜਾਂਦੇ ਹਾਂ। ਆਸਾਂ ਦੀ ਘੁੰਮਣਘੇਰੀ ਵਿੱਚ ਅਸੀਂ ਵਕਤ ਗੁਜ਼ਾਰੀ ਜਾਂਦੇ ਹਾਂ, ਤੋ ਚੜਾਈ ਜਾਂਦੇ ਹਾਂ ਤੋ ਲਾਈ ਜਾਂਦੇ ਹਾਂ। ਕਿਹਨੇ ਕਿਹਾ? ਆਸਾਂ ਦੀ ਘੁੰਮਣਘੇਰੀ ਵਿੱਚ ਅਸੀਂ ਵਕਤ ਗੁਜ਼ਾਰੀ ਜਾਂਦੇ ਹਾਂ। ਆਸਾਂ ਦੀ ਘੁੰਮਣਘੇਰੀ ਵਿੱਚ ਅਸੀਂ ਵਕਤ ਗੁਜ਼ਾਰੀ ਜਾਂਦੇ ਹਾਂ, ਬੂਟ ਜਰਾਬਾਂ ਛੱਡ ਕੇ ਥੱਲੇ ਖੁਰੀਆਂ ਲਵਾਈ ਜਾਂਦੇ ਹਾਂ। ਕਿਹਨੇ ਕਿਹਾ? ਕਿਹਨੇ ਕਿਹਾ? ਆਸਾਂ ਦੀ ਘੁੰਮਣਘੇਰੀ ਵਿੱਚ ਅਸੀਂ ਵਕਤ ਗੁਜ਼ਾਰੀ ਜਾਂਦੇ ਹਾਂ,